जस टीवी देख रहे हो तुसीं, मैं केपी सिंह टू द पॉइंट तुहाडा सब दा स्वागत करदा। कांग्रेस के वड्डे लीडर राहुल गांधी, गांधी परिवार के शहजादे राहुल गांधी, इन्होंने कैरना यूनिवर्सिटी के उगे अर्थशास्त्री प्रोफेसर कौशिक बासु नाल गलबात करदिआं एमरजेंसी नूं याद कीता ते एमरजेंसी नूं वड्डी गलती दस्सिआ। गलती दस्सदिआं उन्होंने कहा कि मेरी दादी ने भी यह गल मन्नी सी, इंदिरा गांधी उन्होंने जिक्र किया, पर इस सब दे विचाले उन्होंने मौजूदा दौर दे नाल एमरजेंसी नूं जोड़िया। ये सारे सवाल चुकदिआं राहुल गांधी दे इन्हां बयानां नूं पंज सूबिआं दीआं चोणां नाल जोड़िया जा रहा, इत्थों तक जोड़िया जा रहा कि राहुल गांधी दा एक कनैक्शन आ जिहड़ा पंज सूबिआं दीआं चोणां नाल जुड़दा, उत्थे ही राजनीति तपी हुई है। इस ते गांधी परिवार ते राजनीति आ के खड़की है ते उह कह रही है राजनीति कि 84 सने होर जिहड़ियां गलतियां कीतियां उहनां नूं वी मन्ने कांग्रेस, तो जो कांग्रेस हमला करती है तो वह होर तरीके हमला करती है, पर जोड़े बाकी तरह है वह ये हमला कर भारतीय जनता पार्टी भी अपन गलतियां मान लेनिया चाहिए। बहुत सारे सवाल हैं इन विचाले, उन्होंने सवालों को समझने की कोशिश करा कि 46 साल बाद एमरजेंसी क्यों याद आई, तो सवाल एक पूछा कि एमरजेंसी वाली सियासत क्यों। सुन लिया राहुल गांधी ने की किया है, तो उससे सियासत की कह रही है। Your preferred sort of goal is very different though. Yeah. And there's a fundamental difference between what happened in the emergency and it was wrong and what is happening now. The Congress party at no point attempted to capture India's institutional framework. And frankly, the Congress party doesn't even have that capability. Our design doesn't allow us that. Even if we want to do it, we can't do it. The RSS is doing something fundamentally different. They're actually filling the institutions with their people. इस पर मैं आज ज़्यादा टिप्पणी नहीं करना चाहता। उसका जो अगला वाक्य है वो बहुत महत्वपूर्ण है। वो है कि उसमें हमने इंस्टीट्यूशन को कोई तकलीफ नहीं दी, सारे इंस्टीट्यूशंस बंद किए, सारा संगठन की आजादी खत्म की, सारे पार्टियों पर एक तरह से बैन आ गया, सारे एमपीज और एमएलएज को भी गिरफ्तार किया, लाखों लोगों को बंदी में डाला और उसके साथ साथ न्यूज़पेपर की आजादी खत्म की, इंस्टीट्यूशन को हमने नहीं बिगाड़ा, ये कहना हास्यास्पद है। राहुल गांधी जी ने 45 साल बाद स्वीकारा कि इमरजेंसी का निर्णय एक गलत निर्णय था। कहीं ना कहीं कांग्रेस ने अपनी गलतियों को स्वीकारा है, दिल्ली के दंगे पे माफ़ी मांगी। अब भारतीय जनता पार्टी की बारी है कि प्रधानमंत्री मोदी जी और भारतीय जनता पार्टी ये स्वीकारें कि गुजरात का दंगा कहीं ना कहीं गलत था, और उसको लेके एक बार फिर भारतीय जनता पार्टी से हम सवाल करते हैं, अगर कांग्रेस गलतियों को सुधार रही है तो वे कब अपनी गलती को स्वीकारेंगे। इतने पीछे उनका सोच चलता है तब की बात उन्हें लग रही कि अब गलती थी, हालांकि देर आए दुरुस्त आए, लेकिन अब वो ये भी सोच लेंगे वो जो आज कह रहे हैं वो उनको कई वर्षों के बाद लगेगा कि वो गलती कर रहे थे, और तब फिर उनको गलती की माफी मांगनी पड़ेगी, चाहे वो सरकार केंद्र सरकार के बारे में कह रहे हों, प्रधानमंत्री जी के बारे में जिस ढंग की बेहुदी टिप्पणियां वो कर देते हैं, एक दिन उनको पता नहीं कब ट्यूबलाइट जलती है, कब उनको पता चलता है कि गलत था, लेकिन फिर उनको गलती लगेगी। वड्डा सवाल है इस डिबेट में जड़ा ही पुछांगे, वड़ा सवाल असीं ये पुछांगे 46 साल बाद एमरजेंसी ते राहुल गांधी का कबूलनामा किहड़े सवाल खड़े करदा। इस सवाल ते बहस होगी, पैनल साडा मौजूद हैगा, उन्हां तुहाडा तारफ करा रहे फटाफट, ते उस तो बाद डिबेट शुरू करते हैं। प्रोफेसर अविनाश सिंह सीनियर जर्नलिस्ट ने, प्रोफेसर अविनाश सिंह हरां दा लंबा तजर्बा इस मीडिया लाइन दे विच, पर तजर्बे दे नाल उन्हां बारे ये दसना लाजमी है कि जदों एमरजेंसी दा दौर है जिहड़ा वो चल रहा सीगा जां समाप्त हुंदा उदों ये मीडिया लाइन विच पैर धरदे है, तो जो उस तो पहला तरिया होंगे तो शायद इन्हों भी रोक लगी होंगी। अविनाश सिंह समझ की कोशिश करा कि जो पढ़ते पे से उदो इन्होंने की देखा सुनया, तो जो पत्रकारिता में आ गए उस तो बाद एमरजेंसी बारे इन्होंने की लिखा की वेख्या तो की सुनया। प्रोफेसर अविनाश सिंह बहुत स्वागत है सर।
केवल तिंगरा कांग्रेस से बुला रहे हैं, केवल तिंगरा के लिए डिबेट औखी हो सकती है क्योंकि कांग्रेस इस मुद्दे पर हमेशा घिर दी आई है। केवल तिंगरा थोड़ा बहुत स्वागत है, ये हरियाणा कांग्रेस के नाल संबंध रखते हैं। दीवानम तरोड़ा भारतीय जनता पार्टी के बुला रहे, दीवानम तरोड़ा हरियाणा की पार्टी लगातार एमरजेंसी के सवाल खड़े करती आँदी है, तो जो हूँ ये राहुल गांधी दी गलतियां कांग्रेस दी गलतियां गनाउंदी पई तो उदों इन्हां तों ये सवाल भी करना बनता कि राहुल गांधी आरएसएस से भी टिप्पणियां करते पे। दीवानम तरोड़ा जी तुहाडा बहुत स्वागत है सर। प्रोफेसर मनजीत सिंह पोलिटिकल एनालिस्ट ने, प्रोफेसर मनजीत सिंह ने जिन्ने साल हो गए डिबेट्स में पार्टीसपेट करते हैं अक्सर इन्होंने मुद्दों पर वार बार ये सवाल चुकते रहे, तो जो ये आपके स्टूडेंट्स को पढ़ाते थे उदों भी एमरजेंसी बारे इन्होंने की पढ़ाया, उन्होंने स्टूडेंट्स ने इन्होंने किहड़े सवाल किए, ये सारे सवाल अज्ज की चर्चा का विषय बन गए। प्रोफेसर मनजीत सिंह तुहाडा बहुत स्वागत है। सब तो पहला सवाल अविनाश सिंह जी तुहानू कर लवा छोटा जि सवाल, उस तो बाद मैं सियासी लीडर टिप्पणी लूँगा। अविनाश सिंह जी, ये एमरजेंसी वाली गलती दा कबूलनामा राहुल गांधी का एक सोचा समझिया बयान है, जां राहुल गांधी जिस तरीके नाल बोलते हैं उसनू उस परिपेक्ष दे विच लिया जाना चाहिए? अविनाश सिंह जी देखो जी, एक चीज तो यह होंगी है भी जिस जिनी बारी तुसी मुंह खोलोगे उन्नी बारी कुछ ना कुछ प्रेस दे विच या कदे तुसी ट्वीट कर देंदे हो, कदे तुसी कुछ कहंदे हो ते रिएक्शन हुंदा। लेकिन ये एक बहुत सीधा भी किसी होर बंदे नाल गलबात करदे आ, तुसी एक बयान दिता है, बयान भावे लेट आया होवे पर गल सुना भी एमरजेंसी एक काला पीरियड सी। लेकिन मैं एक चीज अज ये भी कहांगा कि अज जो हो रहा वो भी एमरजेंसी वाले हालात ने, क्योंकि असी वारी वारी जिन्ने के साडे इंस्टीट्यूशंस ने उन्होंने डिमोलिश कर रहे हैं। अज एमरजेंसी की गल करनी इसलिए बनती है क्योंकि अज की डेट के विच जो कुछ भी हो रहा वो किसी एमरजेंसी नालों घट नहीं है। जो कोई बोलता है, जो कोई खड़ा हुंदा है वो जेल च भी सुटिया जा सकता है, उसके ते केस भी पै सकते हैं, ईडी भी मिसयूज हो सकती है, सीबीआई भी मिसयूज हो सकती है, कोई होर गवर्नमेंट का अदारा उन्हें भी मिसयूज कर सकता है। तो लगता कि राहुल गांधी का बयान सोचा समझिया अविनाश सिंह जी? आज पहली बार लगता भी कोई कोई इस बयान नूं वो फॉलोअप जरूर देंगे या कांग्रेस पार्टी उन्हें फॉलोअप करेगी। ठीक है, प्रसम जीत सिंह, प्रसम अविनाश सिंह लगता है कैलकुलेटिव बयान हैगा जां इहदे दौर विच इस बयान नूं जरूरी समझ रहे हैं प्रसम अविनाश सिंह? प्रसम अजीत सिंह तुसी की समझ रहे हो? नहीं, बिल्कुल ठीक है, किसी ने हुण कॉर्नल यूनिवर्सिटी दे विच उत्थे अपनी गलबात कर रहे सीगे ते जदों कोई सवाल करूगा तो जवाब तो देना पऊगा, तो मैनूं लगदा उन्होंने ईमानदारी नाल जवाब दिता। उन्होंने इत्थों तक कहता कि मेरी दादी खुद इस गल नूं मानदी सी कि काम गलत हो गया, उहदी उन्होंने खमियाजा भी भुगतना पिया, और मेरा तो ख्याल है ठीक किया उन्होंने, कोई इहो जी गल नहीं, खासकर जो कॉन्टैक्सट देता उन्होंने, उहदा कॉन्टैक्सट यह है कि अज की डेट के उदे नालों भी ज्यादा भयानक राजनीतिक माहौल बनाया जा रहा, जिथे भय और डर और नफरत की राजनीति परोसिया जा रहा। जिहड़ा बंदा भी कोई बोलता विरोधता करता प्रोटेस्ट करता, तुसीं किसानां दे प्रोटेस्ट दे देख ही लिया की होया, उहदी कोई टाइम नहीं लैना चाहुंदा, जां कुछ नहीं हो रहा जो होना चाहीदा सी उह भी साडे सामने हैगा। इसे तरीके ना बाकी हर डिसेंटिंग वॉइस नू किवें पेनलाइज किया जाता, डराया जाता, धमकाया जाता, ते जिहड़ी हक दी आवाज आ उह टीआरपी दा केस तुसीं जाणदे आ, जिहड़े मेरा हुण नां नहीं लैण मूंह चाउंदा ते है अर्णब गोस्वामी नाम लै ही देना, ते उहनूं किवें बचाया जाता, उहनूं किवें बचाया जाता, यानी इह हालत साडे सामने आ कि जिहनूं दबाउणा उहनूं धमल्ले नाल दबाओ, उहदे ते पिछे ईडी लाओ, सीबीआई लाओ, ਭਾਵੇਂ ਤੁਸੀਂ ਕੋਰਟ ਨੂੰ ਇਨਫਲੂਐਂਸ ਕਰੋ, ਕੁਛ ਵੀ ਕਰੋ, ਇਹਦਾ ਮਤਲਬ ਉਹਨਾਂ ਨੇ ਸਾਫ਼ ਸਾਫ਼ ਕਿਹਾ ਹੈ। ਮੈਂ ਲਾਸਟ ਗੱਲ ਕਹਿਣੀ ਚਾਹੁੰਦਾ ਕਿ ਅੱਜ ਐਮਰਜੈਂਸੀ ਨਾਲੋਂ ਜ਼ਿਆਦਾ ਭਿਆਨਕ ਹਾਲਾਤ ਵਿੱਚ ਆ, ਜਿੱਥੇ ਇੰਸਟੀਟਿਊਸ਼ਨ ਹੀ ਖਤਮ ਕਰਕੇ ਇੱਕ ਪਰਸਨੈਲਿਟੀ ਨੂੰ ਅੱਗੇ ਲਿਆਂਦਾ ਜਾ ਰਿਹਾ ਔਰ ਦੇਸ਼ ਨੂੰ ਤਾਨਾਸ਼ਾਹੀ ਵੱਲ ਵਧਾਇਆ ਜਾ ਰਿਹਾ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਦੋਨੋਂ ਜਿਹੜੇ ਸਾਡੇ ਪੈਨਲਿਸਟ ਹੈਗੇ ਆ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹਨਾਂ 'ਤੇ ਸਵਾਲ ਇਹ ਵੀ ਉੱਠਦਾ ਹੈ ਕਿ ਕਿਤੇ ਉਹ ਕਾਂਗਰਸ ਨੂੰ ਬਰੀ ਤਾਂ ਨਹੀਂ ਕਰ ਰਹੇ ਐਮਰਜੈਂਸੀ ਦੌਰ ਵਿੱਚ, ਪਰ ਜਿਹੜਾ ਸਵਾਲ ਉਹ ਅੱਜ ਦੇ ਦੌਰ ਦੇ ਨਾਲ ਮਿਲਾ ਕੇ ਇਹ ਸਵਾਲ ਪੁੱਛਦੇ ਪਏ ਆ, ਉਹਦੇ ਨਾਲ ਇਉਂ ਲੱਗਦਾ ਪਏ ਕਿ ਐਮਰਜੈਂਸੀ ਅਤੇ ਡਿਬੇਟ ਆ ਜਿਹੜੀ ਉਹ ਕੈਲਕੂਲੇਟਿਵ ਛਿੜਕੀ ਹੈ, ਪਰ ਐਮਰਜੈਂਸੀ ਵਾਲੀ ਸਿਆਸਤ ਕਿਉਂ ਹੋ ਰਹੀ ਹੈ? ਬ੍ਰੇਕ ਤੋਂ ਬਾਅਦ ਵਾਪਸ ਆ ਕੇ ਪੋਲੀਟੀਕਲ ਲੀਡਰਾਂ ਨੂੰ ਵੀ ਸਵਾਲ ਹੋਣਗੇ ਜ਼ਰੂਰ। 46 ਸਾਲ ਬਾਅਦ ਐਮਰਜੈਂਸੀ ਅਤੇ ਰਾਹੁਲ ਗਾਂਧੀ ਦਾ ਕਬੂਲਨਾਮਾ ਕਿਹੜੇ ਸਵਾਲ ਖੜ੍ਹੇ ਕਰਦਾ? ਕੇਵਲ ਟਿੰਗਰਾ, ਕੀ ਜ਼ਰੂਰਤ ਪੈ ਗਈ ਸੀ ਐਮਰਜੈਂਸੀ 'ਤੇ ਬਿਆਨ ਦੇਣ ਦੀ? ਇਹ ਤੁਹਾਨੂੰ ਸਾਰੇ ਸਵਾਲ ਕਰਦੇ ਹੋਣਗੇ।
मैं तुहानूं इह सवाल कर रहा कि विल टिंगरा एमरजेंसी की गलती कांग्रेस ने मान ली, तुहानूं सारे का नुकसान की हो रहा तो फायदा की हो रहा? केवल टिंगरा साहब बहुत सीधा सवाल है। देखो जिस तरह राहुल गांधी जी ने अज ये गल कही है कि भी अज की डेट के अघोषित आपातकाल की स्थिति पूरे देश दे विच हैगी है, जिहदी गल नूं आपां अगर व्याख्या विच रखीए तां जिस तरह ते नीरव मोदी माल्या टिंगरा साहब एक मिनट प्लीज टिंगरा साहब तुसीं पिछला हिस्सा चकदे हो राहुल गांधी का, वो तुहानूं पसंद है, वह राहुल गांधी का अगला हिस्सा चक के उन्ते बयान दिंदे पे आ। केवल टिंगरा साहब आदि पार्टी का जवाब दे दो ना सर, मैं उन्हां नूं कर लूंगा सवाल। नहीं गल है कि उस गल उपलक्ष्य दे विच रखना तो पएगा कि राहुल गांधी जी ने की कहा है। सर पहला तुसी ये सर केवल टिंगरा साहब मैं सर सवाल दुरुस्त कर देना सर आपका, तुसी गलती मान के सर भारत दे 21 महीने देश दे 21 महीने सर वापस ले आ सकते हो टिंगरा साहब? नहीं गल है 21 महीने नहीं, ये 45 साल पहला दी गल है जेड़ी जेड़ी राहुल गांधी जी ने कही है और जेड़ी हुण कह रहे ने ਉਹ ਹੁਣ ਇਹ ਕਹਿ ਰਹੇ ਨੇ। ਉਹ ਦੋਨੋਂ ਹੀ ਗੱਲਾਂ ਤੇ ਆਪਾਂ ਨੂੰ ਜ਼ਿਕਰ ਕਰਨਾ ਪੈਣਾ ਨਾ। ਪਹਿਲੀ ਵਾਲੀ ਜਿਹੜੀ ਗੱਲ ਸੀਗੀ ਉਹਦੇ ਤੇ ਤਾਂ ਗੱਲ ਮੰਨ ਲਈ, ਔਰ ਗੱਲ ਮੰਨਣਾ ਜਿਹੜਾ ਹੁੰਦਾ ਹੈ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਮੈਂ ਤੁਹਾਨੂੰ ਜਿਹੜੀ ਹੁਣ ਦੀ ਗੱਲ ਦੱਸ ਰਿਹਾ ਜਿਹੜੀ ਉਹ ਹੁਣ ਵੀ ਕਹਿਣਾ ਚਾਹ ਰਹੇ ਨੇ, ਉਹ ਇਹ ਕਹਿ ਰਹੇ ਨੇ ਜਿਸ ਤਰ੍ਹਾਂ ਨੀਰਵ ਮੋਦੀ ਮਾਲਿਆ ਜੈਸੇ ਲੋਕ, ਉਹ ਲੋਕ ਭਗੌੜੇ ਹੋ ਕੇ ਕਿੱਥੇ ਚਲੇ ਗਏ ਔਰ ਉਹਨਾਂ ਨੂੰ ਭਗੌੜਾ ਕਿਹਨਾਂ ਨੇ ਕੀਤਾ? ਔਰ ਜਿਸ ਤਰ੍ਹਾਂ ਅਘੋਸ਼ਿਤ ਆਪਾਤਕਾਲ ਇਸ ਟਾਈਮ ਹੈਗਾ, ਆਰਬੀਆਈ ਚੀਫ ਉਰਜਿਤ ਪਟੇਲ ਜੀ ਜਿਹਨਾਂ ਨੇ ਰਿਜ਼ਾਈਨ ਕਰਤਾ, ਉਹ ਇਸ ਟਾਈਮ ਕਿੱਥੇ ਹੈਗੇ ਨੇ? ਉਹ ਇੰਡੀਆ ਵਿੱਚ ਨੇ ਜਾਂ ਉਹ ਮਤਲਬ ਦੇਸ਼ ਤੋਂ ਫੁਰ ਹੋ ਗਏ ਨੇ? ਆ ਵੀ ਨਹੀਂ ਸਮਝ ਆ ਰਿਹਾ। ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਸੀਬੀਆਈ ਆਰਬੀਆਈ ਐਨਸੀਬੀ ਆਪਣਾ ਈਡੀ ਔਰ ਇਨਕਮ ਟੈਕਸ ਜਿਸ ਤਰ੍ਹਾਂ ਤੇ ਉਹਨਾਂ ਦਾ ਸਿਸਟਮ ਕਿੱਦਾਂ ਚੱਲ ਰਿਹਾ ਦੇਸ਼ ਦੇ ਵਿੱਚ ਔਰ ਲੋਕਾਂ ਨੂੰ ਉਹ ਕਿਸ ਤਰ੍ਹਾਂ ਦਿਖ ਰਹੇ ਹੈ, ਇੱਕ ਆਕਰੋਸ਼ਿਤ ਜਿੱਦਾਂ ਚਿਹਰਾ ਹੁੰਦਾ ਨਾ ਸੀਬੀਆਈ ਦਾ ਚਿਹਰਾ ਆਰਬੀਆਈ ਦਾ, ਵੀ ਉਹ ਕਿਸੇ ਦੇ ਉੱਤੇ ਵੀ ਸਵੇਰੇ ਪਏ ਜਾਂ ਰਾਤ ਪਏ ਕਿਸ ਟਾਈਮ ਤੇ ਕਬਜ਼ਾ ਕਰ ਲਵੇ, ਐਸਾ ਮਾਹੌਲ ਜਿਹੜਾ ਦੇਸ਼ ਦੇ ਵਿੱਚ ਬਣਾਇਆ। ਔਰ ਤੁਸੀਂ ਇਹ ਦੇਖੋ ਜਿਸ ਤਰ੍ਹਾਂ ਨੋਟਬੰਦੀ ਜੀਐਸਟੀ ਕਿਸਾਨਾਂ ਦੇ ਕਾਨੂੰਨ, ਟਿੰਗਰਾ ਸਾਹਿਬ ਲੋਕਾਂ ਨੂੰ ਕੀ ਦਿੱਤਾ 7 ਸਾਲਾਂ ਦੇ ਵਿੱਚ? ਕੀ ਹਾਲ ਬਣਾਇਆ ਟਿੰਗਰਾ ਸਾਹਿਬ ਤੇ ਤਾਂ ਗੱਲ ਜ਼ਰੂਰ ਕਰਨੀ ਪਊਗੀ ਨਾ ਟਿੰਗਰਾ ਸਾਹਿਬ? ਬਿਲਕੁਲ ਗੱਲ ਕਰਨੀ ਪੈਂਦੀ ਹੈ ਟਿੰਗਰਾ ਸਾਹਿਬ। ਮੈਂ ਤਾਂ ਇਹ ਕਹਿ ਰਿਹਾ ਜੇ ਸਰ ਤੁਸੀਂ ਉਦੋਂ ਐਮਰਜੈਂਸੀ ਨਾ ਲਾਈ ਹੁੰਦੀ ਤੇ ਅੱਜ ਦੀ ਸਰਕਾਰ ਦੀ ਹਿੰਮਤ ਨਾ ਪੈਂਦੀ ਸਰ, ਇਹੋ ਜਿਹੀਆਂ ਸੰਸਥਾਵਾਂ ਤੇ ਜਿਹੜਾ ਕਬਜ਼ੇ ਤੁਸੀਂ ਗੱਲ ਕਰਦੇ ਪਏ ਹੋ, ਪ੍ਰੈਸ ਦੀ ਆਜ਼ਾਦੀ ਤੇ ਹਮਲੇ ਦੀ ਗੱਲ ਕਰਦੇ ਪਏ ਹੋ, ਇਹ ਤੁਸੀਂ ਸਰ ਲਕੀਰ ਖਿੱਚੀ ਹੈ, ਇਹ ਤੁਹਾਡੀ ਲਕੀਰ ਵੱਡੀ ਕਰਦੇ ਪਏ ਆ ਟਿੰਗਰਾ ਸਾਹਿਬ, ਇਸ ਨੂੰ ਇਸ ਨਜ਼ਰੀਏ ਨਾਲ ਵੀ ਸਮਝੋ, ਕਿਉਂ ਨਹੀਂ ਸਮਝਦੇ ਪਏ? ਕੇਪੀ ਸਿੰਘ ਜੀ ਇੱਕ ਆਦਮੀ ਉਹ ਹੁੰਦਾ ਵੱਡਾ ਜਿਹੜਾ ਆਪਣੀ ਗਲਤੀ ਨੂੰ ਮੰਨ ਲੈਂਦਾ, ਲੇਕਿਨ ਇਸ ਟਾਈਮ ਉਸ ਟਾਈਮ ਤੇ ਇਹੋ ਜਿਹੇ ਕੋਈ ਕੰਮ ਨਹੀਂ ਹੋਏ ਜਿਹੜੇ ਹੁਣ ਹੋ ਰਹੇ ਆ। ਉਸ ਟਾਈਮ ਤੇ ਇੱਕ ਸਿਰਫ ਇੰਨਾ ਕੀ ਕੰਮ ਹੋਇਆ ਸੀ, ਸਰਕਾਰ ਚੱਲ ਰਹੀ ਸੀਗੀ, ਸਰਕਾਰ ਚੱਲਦੇ ਹੋਏ ਜਿਹੜੇ ਸਿਸਟਮ ਉੱਥੇ ਉਸ ਟਾਈਮ ਤੇ ਦਿਖੇ, ਜਿਹੜੇ ਸਿਸਟਮ ਦੇ ਵਿੱਚ ਉਸ ਟਾਈਮ ਤੇ ਕਾਰਵਾਈ ਦਿਖੀ, ਉਸ ਟਾਈਮ ਤੇ ਆਹ ਜਿਹਾ ਇੱਕ ਆਪਾਤਕਾਲ ਲੱਗਿਆ, ਔਰ ਉਸਦੀ ਗੱਲ ਅਗਰ ਉਹ ਗਲਤ ਵੀ ਹੋਇਆ ਤਾਂ ਮੰਨ ਲਿਆ। ਲੇਕਿਨ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਤਾਂ 7 ਸਾਲਾਂ ਦੇ ਵਿੱਚ ਕੀ ਹੋਇਆ, ਜੋੜਦੇ ਪਏ ਆ ਦਵਾਨ ਅਮਿਤ ਅਰੋੜਾ ਜੀ, ਤੁਹਾਡੇ ਤੋਂ ਸਿੱਧਾ ਸਵਾਲ ਕਰਦੇ ਪਏ ਆ ਕਿ ਤੁਸੀਂ ਵੀ ਆਪਦੀਆਂ ਗਲਤੀਆਂ ਮੰਨਣੀਆਂ ਸ਼ੁਰੂ ਕਰ ਦੋ, ਜੇ ਤੁਸੀਂ ਗਲਤੀ ਨਹੀਂ ਮੰਨੋਗੇ ਤਾਂ ਇਹਨਾਂ ਵਾਂਗੂ 45-46 ਸਾਲ ਬਾਅਦ ਫਿਰ ਤੁਸੀਂ ਗਲਤੀਆਂ ਮੰਨਣ ਤੇ ਆ ਜਾਓਗੇ? ਇਹ ਸਿੱਧਾ ਸਵਾਲ ਇਹ ਚੱਕ ਰਿਹਾ ਦਵਾਨ ਅਮਿਤ ਅਰੋੜਾ ਤੁਹਾਡੇ ਤੇ। ਕੇਪੀ ਸਿੰਘ ਜੀ ਮੈਂ ਗਲਤੀ ਮੰਨਣ ਨੂੰ ਤਿਆਰ ਹਾਂ, ਜੇ ਤੁਹਾਡੇ ਸਟੂਡੀਓ ਦੇ ਵਿੱਚ ਕੁਛ ਦੇਰ ਪਹਿਲੇ ਆਵਾਜ਼ ਆ ਰਹੀ ਸੀ ਮੈਂ ਸਮਝਿਆ ਸ਼ਾਇਦ ਜਨਰੇਟਰ ਤੇ ਤੁਹਾਡਾ ਸਟੂਡੀਓ ਚੱਲ ਰਿਹਾ, ਪਰ ਅੱਜ ਮੋਦੀ ਸਰਕਾਰ ਦੇ ਟਾਈਮ ਦੇ ਵਿੱਚ ਸ਼ੁਕਰ ਹੈ ਕਿ ਤੁਹਾਡੀ ਬਿਜਲੀ ਜਿਹੜੀ ਹੈ ਉਹ ਇੱਕ ਨੈਚੁਰਲ ਵੇ ਦੇ ਨਾਲ ਸਰਕਾਰੀ ਬਿਜਲੀ ਦੇ ਨਾਲ ਤੁਹਾਡਾ ਸਟੂਡੀਓ ਚੱਲ ਰਿਹਾ। ਤੋ ਗੱਲ ਇਹ ਹੈ ਕਿ ਐਮਰਜੈਂਸੀ ਜਿਸ ਵੇਲੇ ਕਾਂਗਰਸ ਨੇ ਲਗਾਈ 1975 ਦੇ ਵਿੱਚ, ਪ੍ਰਿੰਟ ਮੀਡੀਆ ਉਦੋਂ ਇਲੈਕਟ੍ਰੋਨਿਕ ਮੀਡੀਆ ਨਹੀਂ ਸੀ, ਪ੍ਰਿੰਟ ਮੀਡੀਆ ਨੂੰ ਦੀਆਂ ਬੱਤੀਆਂ ਕੱਟ ਕੇ ਤੇ ਜਨਰੇਟਰ ਤੇ ਅਖਬਾਰ ਛਾਪਣੀ ਪੈਂਦੀ ਸੀ ਪ੍ਰਿੰਟ ਮੀਡੀਆ ਨੂੰ, ਔਰ ਅਖਬਾਰ ਦੇ ਵਿੱਚ ਜੋ ਛਪਦਾ ਸੀ ਉਹਦੀ ਸਕਰੀਨਿੰਗ ਹੁੰਦੀ ਸੀ। ਸੋ ਮੈਂ ਤੁਸੀਂ ਤਾਂ ਸ਼ੁਕਰ ਕਰੋ ਕੇਪੀ ਸਿੰਘ ਜੀ ਅੱਜ ਤੁਸੀਂ ਐਮਰਜੈਂਸੀ ਦੀ ਗੱਲ ਕਰ ਰਹੇ ਹੋ, ਬਿਲਕੁਲ ਗਲਤ ਹੈ ਕਿਉਂਕਿ ਤੁਹਾਡੇ ਸਟੂਡੀਓ ਨੂੰ ਜਿਹੜੀ ਲਾਈਟ ਆ ਰਹੀ ਆ ਸਰਕਾਰੀ ਲਾਈਟ ਆ ਰਹੀ ਹੈ। ਸੋ ਦੂਸਰੀ ਗੱਲ ਜਿਹੜੀ ਢੀਂਗੜਾ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਕਹਿ ਰਹੇ ਆ, ਮੈਨੂੰ ਹੈਰਾਨਗੀ ਹੁੰਦੀ ਹੈ ਕਿ ਜੋ ਰਾਹੁਲ ਗਾਂਧੀ ਕਹਿ ਰਹੇ ਆ ਆਪਣੇ ਆਪ ਨੂੰ ਡਿਫੈਂਸਿਵ ਕਰਨ ਲਈ ਕਹਿ ਰਹੇ ਆ। ਇਹ ਜਿਹੜਾ ਮੁੱਦਾ
बीजेपी सरकार दे या मोदी सरकार दे नाल नहीं हैगा। ये मुद्दा जिहड़ा वा विद इन पार्टी जिहड़ी इन्हां दी डेमोक्रेसी खत्म होई है कांग्रेस दी, असली मुद्दा वो है। क्योंकि जिहड़ी गल आनंद शर्मा ने कही, जिहड़ी गल गुलाम नबी आजाद ने कही, उस गल नूं वीटो करन दे लई ये राहुल गांधी गल कर रहे हैं। ठीक ठीक एक गल केपी सिंह जी देखो कि राहुल गांधी ने एक गल कही जी, मैं एएसआईयू दा एएसयूआई दा मैं इलेक्शन चुनाव कराया, मैं यूथ कांग्रेस दा चुनाव कराया। ਇਹ ਗੱਲਾਂ ਜਿਹੜੀਆਂ ਨੇ ਇਹ ਆਨੰਦ ਸ਼ਰਮਾ ਤੇ ਗੁਲਾਮ ਨਬੀ ਆਜ਼ਾਦ ਨੂੰ ਸੁਣਾ ਰਹੇ ਆ ਰਾਹੁਲ ਗਾਂਧੀ। ਠੀਕ ਹੈ ਠੀਕ ਹੈ। ਦਵਾਨੰਦ ਤਰੋੜਾ ਜੀ ਸਰ, ਤੁਸੀਂ ਜਿਹੜੀ ਲਾਈਟ ਵਾਲੀ ਗੱਲ ਕਰ ਰਹੇ ਹੋ, ਕਾਂਗਰਸ ਦੇ ਅੰਦਰ ਜਿਹੜੀ ਐਮਰਜੈਂਸੀ ਲੱਗੀ ਹੋਈ ਹੈ, ਠੀਕ ਹੈ, ਪਹਿਲੇ ਰਾਹੁਲ ਗਾਂਧੀ ਨੂੰ ਉਹ ਠੀਕ ਕਰਨੀ ਚਾਹੀਦੀ। ਠੀਕ ਹੈ ਦਵਾਨੰਦ ਤਰੋੜਾ ਜੀ, ਜਿਹੜੀ ਗੱਲ ਤੁਸੀਂ ਮੀਡੀਆ ਦੇ ਸੰਦਰਭ ਨਾਲ ਕਾਂਗਰਸ ਨਾਲ ਜੋੜਨੀ ਚਾਹੀਦੀ ਹੈ ਉਹ ਤੁਹਾਡੀ ਮਰਜ਼ੀ ਸਰ, ਜਿਵੇਂ ਮਰਜ਼ੀ ਜੋੜੋ, ਪਰ ਜਿਹੜੀ ਤੁਸੀਂ ਲਾਈਟ ਦੀ ਗੱਲ ਕਰਦੇ ਪਏ ਹੋ ਕਿ ਲਾਈਟ ਮੋਦੀ ਸਰਕਾਰ ਨੇ ਦਿੱਤੀ ਹੈ ਸਰ, ਸਾਰੇ ਸਰਕਾਰ ਦਾ ਕੰਮ ਹੁੰਦਾ ਤੇ ਮੋਦੀ ਸਰਕਾਰ ਨੇ ਲਾਈਟ ਇੱਥੇ ਨਹੀਂ ਪਹੁੰਚਾਈ ਸਰ, ਇਹ ਲਾਈਟ ਉਦੋਂ ਪਹਿਲਾਂ ਦੀ ਆ ਰਹੀ ਹੈ ਦਵਾਨੰਦ ਤਰੋੜਾ ਜੀ। ਦੂਜੀ ਗੱਲ ਹੈ ਸਰਕਾਰ ਦਾ ਕੰਮ ਹੁੰਦਾ ਸਰ, ਸਰਕਾਰ ਅਹਿਸਾਨ ਨਹੀਂ ਕਰ ਰਹੀ ਸਰ, ਲਾਈਟ ਦੇ ਕੇ ਅਹਿਸਾਨ ਨਹੀਂ ਕਰ ਰਹੀ ਸਰ ਦਵਾਨੰਦ ਤਰੋੜਾ ਜੀ। ਚਲੋ ਆ ਮੀਡੀਆ ਦੇ ਬਿਆਨ ਦੇਈ ਤਾਂ ਜਾਂਦੇ ਆ, ਪ੍ਰੋਫੈਸਰ ਮਨਜੀਤ ਸਿੰਘ ਨੇ ਵੀ ਕਿਹਾ ਉਹ ਨਾਮ ਲੈ ਰਹੇ, ਮੈਂ ਤਾਂ ਨਾਮ ਵੀ ਲੈਣਾ ਚਾਹੁੰਦਾ ਉਹਨਾਂ ਦਾ। ਅਵਨਾਸ਼ ਸਿੰਘ ਜੀ, ਅਵਨਾਸ਼ ਸਿੰਘ ਜੀ, ਜਿਹੜਾ ਸਵਾਲ ਇਹ ਮੀਡੀਆ ਦਾ ਵਾਰ ਵਾਰ ਉੱਠਦਾ ਪਿਆ, ਮੈਂ ਡਿਬੇਟ ਹੀ ਉੱਥੋਂ ਸ਼ੁਰੂ ਕੀਤੀ ਸੀ ਜਦੋਂ ਮੈਂ ਤੁਹਾਡਾ ਜ਼ਿਕਰ ਕਰਵਾਇਆ ਸੀ ਸਰ, ਜੋ 70 ਵਿੱਚ ਤੁਸੀਂ ਟ੍ਰਿਬਿਊਨ ਜੁਆਇਨ ਕਰਦੇ ਹਾਂ, 78 ਵਿੱਚ ਤੁਸੀਂ ਹਿੰਦੁਸਤਾਨ ਟਾਈਮ ਚਲੇ ਜਾਂਦੇ ਹੋ। ਪ੍ਰੈਸ ਅਵਨਾਸ਼ ਸਿੰਘ, ਜਦੋਂ ਤੁਸੀਂ ਪੜ੍ਹਦੇ ਸੀ ਸਰ ਉਦੋਂ ਸੋਚਿਆ ਸੀਗਾ ਕਿ ਮੈਂ ਮੀਡੀਆ 'ਚ ਜਾਣਾ, ਜਾਂ ਜਿਹੜਾ ਦੌਰ ਤੁਸੀਂ ਦੇਖ ਚੁੱਕੇ ਸੀ ਪੜ੍ਹਦੇ ਹੋਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਪ੍ਰੈਸ ਅਵਨਾਸ਼ ਸਿੰਘ, ਉਦੋਂ ਤੁਸੀਂ ਕੀ ਮਨ 'ਚ ਆਇਆ ਸੀਗਾ? ਮੈਂ ਤਾਂ ਤੁਹਾਡੇ ਤੋਂ ਪੁੱਛਣਾ ਸਰ ਸਿੱਧਾ। ਮੈਂ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ ਸਟੂਡੈਂਟ ਸੀਗੇ ਉਸ ਵੇਲੇ ਐਮਰਜੈਂਸੀ, ਦੇਖੋ ਇੱਕ ਪਾਸੇ ਹਰ ਕੋਇਨ ਦੇ ਦੋ ਹਿੱਸੇ ਹੁੰਦੇ ਆ। ਅਸੀਂ ਨੈਗੇਟਿਵ ਗੱਲ ਕਰ ਲਈ, ਮੈਂ ਪੋਜ਼ਿਟਿਵ ਵੀ ਕਰ ਲੈਂਦਾ। ਇੱਕ ਤਾਂ ਇਹ ਸੀ ਵੀ ਚਾਹ ਸਾਨੂੰ 54 ਦੀ ਮਿਲਦੀ ਸੀ, 4 ਆਨੇ ਦੀ। ਬਰਫੀ ਦਾ ਪੀਸ ਜਿਹੜਾ 1 ਰੁਪਏ ਹੋ ਗਿਆ ਸੀ ਉਹ ਵਾਪਸ 58 ਚ ਆ ਗਿਆ, ਔਰ ਉਹਦੇ ਨਾਲ ਨਾਲ ਜੋ ਬੱਸ ਦੇ ਕਿਰਾਏ ਸੀ, ਜੇ ਮੈਂ ਪਟਿਆਲੇ ਤੋਂ ਦਿੱਲੀ ਆਉਂਦਾ ਤਾਂ ਮੈਨੂੰ 4 ਰੁਪਏ 70 ਪੈਸੇ ਲੱਗਦੇ ਸੀ ਜੀ। ਔਰ ਸਾਨੂੰ ਇਹ ਸੀ ਵੀ ਉਨੀ ਦੇਰ 'ਚ ਕੁਛ ਵੀ ਕੋਈ ਵੀ ਚੀਜ਼ ਨਹੀਂ ਵਧੀ, ਔਰ ਜਿੱਥੇ ਕਿਤੇ ਕੋਈ ਵਧਾਉਂਦਾ ਸੀ ਉਹਨੂੰ ਡਰ ਲੱਗਦਾ ਸੀ। ਇੱਕ ਪਾਸੇ ਮੈਂ ਕਾਲਾ ਪੀਰੀਅਡ ਦੱਸਿਆ ਜੀ, ਲੇਕਿਨ ਉਸ ਐਮਰਜੈਂਸੀ ਦੇ ਕਾਫੀ ਫਾਇਦੇ ਸੀ। ਅੱਜ ਦੀ ਐਮਰਜੈਂਸੀ ਜਿਹੜੀ ਅਰੋੜਾ ਸਾਹਿਬ ਦੱਸ ਰਹੇ ਨੇ, ਮੈਂ ਕਹਿੰਦਾ ਪੱਤਰਕਾਰ ਲਿਖਦਾ ਉਹਨੂੰ ਟ੍ਰੋਲ ਕੀਤਾ ਜਾਂਦਾ, ਪੱਤਰਕਾਰ ਲਿਖਦਾ ਉਹਨੂੰ ਉੱਥੇ ਬੈਠਾ ਸਿਰਫ ਸ਼ੂਟਿੰਗ ਕਰ ਰਿਹਾ, ਉਹਨੂੰ ਤੁਸੀਂ ਚੁੱਕ ਕੇ ਗਾਇਬ ਕਰ ਦਿੰਦੇ ਹੋ। ਜੇ ਕੋਈ ਬੰਦਾ ਅੱਜ ਤੁਸੀਂ ਟ੍ਰੇਡ ਯੂਨੀਅਨਿਸਟ ਹੋ, ਉਹ ਲੇਡੀ ਹੈ ਉਹਨੂੰ ਤੁਸੀਂ ਚੁੱਕ ਕੇ ਲੈ ਜਾਂਦੇ ਹੋ, ਤੁਸੀਂ ਮਹੀਨੇ ਤੋਂ ਉੱਪਰ ਰੱਖਦੇ ਹੋ, ਔਰ ਉਸ ਤੋਂ ਪਹਿਲਾਂ ਜਦੋਂ ਅਸੀਂ 24 ਘੰਟਿਆਂ 'ਚ ਕੋਰਟ ਲਿਜਾਣਾ ਹੁੰਦਾ ਉਹ ਨਹੀਂ ਹੁੰਦਾ। ਮੈਂ ਸਿਰਫ ਇਹ ਕਹਿ ਰਿਹਾ ਹਾਂ, ਉਹਦੇ 'ਤੇ ਕੇਸ ਤਾਂ ਦੇਖੋ ਕੀ ਪਾਇਆ, ਅਟੈਂਪਟ ਟੂ ਮਰਡਰ ਨਵਦੀਪ ਕੌਰ, ਅਟੈਂਪਟ ਟੂ ਮਰਡਰ, ਔਰ ਕਿਹਨੂੰ ਕੁੱਟਿਆ, ਕਹਿੰਦੇ ਜੀ ਗਾਰਡ ਨੂੰ ਕੁੱਟਿਆ, ਔਰ ਤੁਸੀਂ ਐਕਸਟੋਰਸ਼ਨ ਦੇ ਕੇਸ ਪਾ ਰਹੇ ਹੋ ਲੇਡੀਜ਼ ਦੇ ਉੱਤੇ। ਥੋੜ੍ਹਾ ਬਹੁਤ ਤਾਂ ਅਸੀਂ ਸੋਚ ਕੇ ਕਰ ਸਕਦੇ ਹਾਂ, ਉਹ ਵੀ ਨਹੀਂ ਹੋ ਰਿਹਾ। ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ, ਸਰ ਜਿਹੜੀ ਗੱਲ ਵਾਰ ਵਾਰ ਹੁੰਦੀ ਮੌਜੂਦਾ ਸਰਕਾਰ 'ਤੇ ਆ ਰਹੀ ਹੈ, ਪ੍ਰੋਫੈਸਰ ਮਨਜੀਤ ਸਿੰਘ, ਤੁਸੀਂ ਬਰੀ ਤਾਂ ਨਹੀਂ ਕਰਦੇ ਪਏ ਸਰ ਕਾਂਗਰਸ ਨੂੰ ਉਸ ਦੌਰ ਤੋਂ? ਨਹੀਂ, ਮੈਂ ਤੇ ਖੁਦ ਉਹਦਾ, ਅਸੀਂ ਤੇ ਵਿਕਟਿਮ ਆ, ਸਾਡੀਆਂ ਸਾਰੀਆਂ ਸਟੂਡੈਂਟ ਯੂਨੀਅਨ ਦੀਆਂ ਉਦੋਂ ਐਕਟੀਵਿਟੀਜ਼ ਬੰਦ ਕਰਤੀਆਂ ਗਈਆਂ ਸੀ। ਸਾਡੇ ਲੀਡਰਾਂ ਨੇ ਕਹਿਤਾ ਸੀ ਕਿ ਇਹ ਐਮਰਜੈਂਸੀ ਬਹੁਤ ਹੀ ਖਤਰਨਾਕ ਵੀ ਹੋ ਸਕਦੀ ਆ, ਬੰਦੇ ਜੇਲ੍ਹਾਂ 'ਚ ਲੰਬੇ ਦੌਰ ਤੱਕ ਸੜ ਸਕਦੇ ਆ, ਹਾਲਾਤ ਖਰਾਬ ਸੀ। ਖਬਰ ਇੰਡੀਅਨ ਐਕਸਪ੍ਰੈਸ ਦੀਆਂ ਬਿਜਲੀ ਕੱਟਤੀ ਗਈ ਸੀਗੀ ਉੱਥੇ, ਫਿਰ ਉਹਨਾਂ ਜਨਰੇਟਰ 'ਤੇ ਨਿਕਲਦੀ ਸੀ, ਬਹੁਤ ਸਾਰੇ ਅਖਬਾਰ ਜਿਹੜੇ ਜਲੰਧਰੋਂ ਨਿਕਲਦੇ ਆ ਉਹ ਕਈ ਡੱਬੀਆਂ ਖਬਰ, ਕਿਉਂਕਿ ਸੈਂਸਰ ਹੁੰਦਾ ਸੀ ਜਦੋਂ ਖਬਰ ਹੁੰਦੀ ਸੀ ਉਹਦੇ 'ਚੋਂ ਉਹ ਕੱਢ ਦਿੰਦੇ ਸੀ, ਤੇ ਉਹਦੇ 'ਚ ਇੰਨੀ ਗੱਲ ਲਿਖੀ ਆਉਂਦੀ ਸੀ ਖਬਰ ਦੀ ਜਗ੍ਹਾ ਸੈਂਸਰ ਦੀ ਭੇਟ, ਸੈਂਸਰ ਦੀ ਭੇਟ, ਐਡੀਟੋਰੀਅਲ ਚੱਕ ਤੇ ਜਾਂਦੇ ਸੀ, ਹਾਲਾਤ ਠੀਕ ਨਹੀਂ ਸੀਗੇ। ਪਰ ਜਿਹੜੇ ਹੁਣ ਹਾਲਾਤ ਆ ਉਦੋਂ ਉਹ ਇੱਕ ਜਣੀ ਸਿਵਲ ਲਿਬਰਟੀਜ਼ ਨੂੰ ਕਾਂਸਟੀਟਿਊਸ਼ਨ ਨੂੰ ਸਸਪੈਂਡ ਕਰਕੇ 1% ਰੂਲ ਬਣ ਗਿਆ ਸੀ, ਇੰਦਰਾ ਇਜ਼ ਇੰਡੀਆ, ਇੰਡੀਆ ਇਜ਼ ਇੰਦਰਾ, ਇਹ ਉੱਥੇ ਹੋ ਗਿਆ ਸੀ। ਪਰ ਜਿਹੜਾ ਹੁਣ ਮੋਦੀ ਹੈ ਤੋਂ ਮੁਮਕਿਨ ਹੈ ਇਹ ਜਿਹੜਾ ਨਾਰਾ ਚੱਲਿਆ, ਜਿਹੜੇ ਮੋਦੀ ਭਗਤ ਆ ਸਾਰੇ ਦੇਸ਼ ਦੇ ਅੰਦਰ,
ਉਹ ਵੀ ਉਹਦੇ ਨਾਲੋਂ ਵੀ ਖਤਰਨਾਕ ਖੇਲਾਂ ਕਰ ਰਹੇ ਆ। ਖਤਰਨਾਕ ਖੇਲਾਂ ਇਹ ਹੈਗੀਆਂ ਕਿ ਪੂਰੇ ਸਿਸਟਮ ਨੂੰ ਹੀ ਉਹਦੇ 'ਚ RSS ਦੇ ਬੰਦਿਆਂ ਨੂੰ ਲਾਉਣਾ, ਆਪਣੇ ਚਹੇਤਿਆਂ ਨੂੰ ਲਾਉਣਾ। ਆ ਸਾਡੇ ਯੂਨੀਵਰਸਿਟੀ 'ਚ VC ਲਾਇਆ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਮੈਨੂੰ ਨਹੀਂ ਪਤਾ ਕਿ ਉਹ ਕਿਹੜੇ ਤਰੀਕੇ ਨਾਲ ਲਾਇਆ। ਬਾਕੀ ਉਹਨਾਂ ਦੀ ਪਰਫਾਰਮੈਂਸ ਸਾਰੇ ਸਟੂਡੈਂਟ ਜਾਣਦੇ ਆ, ਇੰਪਲਾਈ ਜਾਣਦੇ ਆ, ਅਸੀਂ ਜਾਣਦੇ ਆ। ਇਸ ਕਰਕੇ ਸਾਰੀ ਜਗ੍ਹਾ ਦਾ ਇਹ ਹਾਲ ਆ। ਕੋਈ ਵੀ ਇੰਸਟੀਟਿਊਸ਼ਨ, ਇਲੈਕਸ਼ਨ ਕਮਿਸ਼ਨ ਤੱਕ, ਉਹ ਜਿਹੜਾ ਲਵਾਸਾ ਕੀ ਨਾਂ ਸੀਗਾ ਉਹਨਾਂ ਦਾ, ਅਸ਼ੋਕ ਲਵਾਸ, ਉਹ ਛੱਡ ਕੇ ਚਲਾ ਗਿਆ ਇਸ ਕਰਕੇ ਕਿਉਂਕਿ ਉਸਨੂੰ ਨਹੀਂ ਉੱਥੇ ਰਹਿਣ ਦਿੱਤਾ ਇਲੈਕਸ਼ਨ ਕਮਿਸ਼ਨ ਦੇ। ਯਾਨੀ ਕਾਂਸੀ RBI ਦੇ ਉੱਤੇ ਪੈਸੇ ਸਾਰੇ ਦਬਾਅ ਪਾ ਕੇ ਕਢਾ ਲਏ ਉਹ ਹੀ ਸਾਰੇ। ਮੈਨੂੰ, ਮੈਂ ਲਾਸਟ ਗੱਲ ਕਹਿਣੀ ਚਾਹੁੰਦਾ KP ਸਿੰਘ ਜੀ, CBI ਨੂੰ ਕਿਸੇ ਵੇਲੇ ਕੋਰਟ ਨੇ ਪਿੰਜਰਾ ਕਿਹਾ ਸੀ, ਇਸ ਵੇਲੇ ਹਰ ਇੰਸਟੀਟਿਊਸ਼ਨ ਪਿੰਜਰੇ ਦੇ ਤੋਤੇ ਬਣਾ ਲਏ ਆ। ਜਿਹੜੇ ਨਹੀਂ ਅਜੇ, ਉਹਨਾਂ ਦੇ ਖੰਭ ਵੀ ਕੱਟੇ ਜਾ ਰਹੇ ਆ, ਉਹਨਾਂ ਨੂੰ ਸਮਝ ਲੱਗ ਜੂਗੀ ਕਿ ਇਨਕਲੂਡਿੰਗ ਕੋਰਟਸ। ਠੀਕ ਠੀਕ, ਲੋਕਤੰਤਰ ਦੇ ਚਾਰੇ ਥੰਮ ਆ, ਉਹਨਾਂ 'ਤੇ ਸਵਾਲ ਚੁੱਕਦੇ ਪਏ ਸਾਰੇ ਪੈਨਲਿਸਟ। ਵਾਪਸ ਆ ਰਹੇ ਹਾਂ, ਇੱਕ ਛੋਟਾ ਬ੍ਰੇਕ ਲੈ ਰਹੇ ਹਾਂ, ਬ੍ਰੇਕ ਤੋਂ ਵਾਪਸ ਆਵਾਂਗੇ ਅਤੇ ਵਾਪਸ ਆ ਕੇ ਇਹੀ ਸਵਾਲ ਹੋਵੇਗਾ, ਐਮਰਜੈਂਸੀ ਨੂੰ ਅੱਜ ਵੀ ਕਿਉਂ ਨਹੀਂ ਭੁੱਲਦਾ ਇੰਡੀਆ। 46 ਸਾਲ ਬਾਅਦ ਐਮਰਜੈਂਸੀ ਦੇ ਰਾਹੁਲ ਗਾਂਧੀ ਦਾ ਕਬੂਲਨਾਮਾ ਕਿਹੜੇ ਸਵਾਲ ਖੜੇ ਕਰਦਾ? ਦਿਵਾਨੰਦ ਅਰੋੜਾ ਜੀ, ਤੁਸੀਂ ਪਹਿਲਾਂ ਇਹ ਸਵਾਲ ਖੜਾ ਕੀਤਾ ਕਿ ਕਾਂਗਰਸ ਦੇ ਵਿੱਚ ਇੰਟਰਨਲ ਐਮਰਜੈਂਸੀ ਆ, ਜਿਸ ਕਰਕੇ ਰਾਹੁਲ ਗਾਂਧੀ ਇਹੋ ਜਿਹੇ ਬਿਆਨ ਦੇ ਰਿਹਾ, ਗੁਲਾਮ ਨਬੀ ਯਾਦਹਰਾਂ ਨੂੰ ਸੁਣਾ ਰਿਹਾ, ਤੁਸੀਂ ਇਹ ਗੱਲ ਕਹਿ ਰਹੇ ਹੋ। 5 ਸੂਬਿਆਂ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ, BJP ਨੂੰ ਇਉਂ ਲੱਗਦਾ ਕਿ ਉਹਨਾਂ ਨਾਲ ਵੀ ਕੋਈ ਕਨੈਕਸ਼ਨ ਹੈਗਾ? ਦਵਾਨੰਦ ਅਰੋੜਾ, ਦੇਖੋ ਐਸਾ ਹੈ ਕਿ ਇਹਨਾਂ ਜਿਹੜੇ 5 ਸੂਬਿਆਂ 'ਚ ਚੋਣਾਂ ਹੈ, ਉੱਥੇ ਕਾਂਗਰਸ ਕਿਤੇ ਵੀ ਨਹੀਂ ਖੜ ਰਹੀ। ਗੱਲ ਇਹ ਹੈ ਕਿ ਜਿਹੜੀ ਗੱਲ ਪ੍ਰੋਫੈਸਰ ਮਨਜੀਤ ਸਿੰਘ ਜੀ ਨੇ ਕਹੀ ਕਿ ਸੰਘ ਪਰਿਵਾਰ ਦਾ ਕਬਜ਼ਾ, ਮੈਂ ਇੰਸਟੀਟਿਊਸ਼ਨ 'ਤੇ ਸੰਘ ਪਰਿਵਾਰ ਦਾ ਕਬਜ਼ਾ, ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ। ਸ਼ਾਇਦ ਪ੍ਰੋਫੈਸਰ ਮਨਜੀਤ ਸਿੰਘ ਜੀ ਭੁੱਲ ਗਿਆ, ਜਿਸ ਵੇਲੇ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀ ਉਦੋਂ ਗਾਂਧੀ ਪਰਿਵਾਰ ਦਾ ਕਬਜ਼ਾ ਸੀ। ਤੁਸੀਂ ਦੇਖੋ ਕਿ ਰਾਬਰਟ ਵਾਡਰਾ ਕਿਤੇ ਨਹੀਂ ਕੋਈ ਹੈਗਾ ਸੀ ਸਰਕਾਰ ਦੇ ਵਿੱਚ, ਗੁੜਗਾਓਂ ਦੇ ਵਿੱਚ ਕਿਸਾਨਾਂ ਦੀ ਜ਼ਮੀਨ 'ਤੇ ਕਬਜ਼ਾ ਕਰਕੇ ਉਹਨੂੰ ਕਮਰਸ਼ੀਅਲਾਈਜ਼ ਕਰਤਾ। ਉਹ ਤੁਹਾਡਾ ਰੋਲ ਮਾਡਲ ਹੈ ਜੀ ਦਿਵਾਨ ਜੀ, ਉਹ ਤੁਹਾਡਾ ਰੋਲ ਮਾਡਲ ਆ। ਅਦਾਲਤ ਦੇ ਜਿਹੜੇ ਆ ਉਹ ਚੱਕਰ ਕੱਟ ਰਿਹਾ। 2 ਰੁਪਏ ਦੀ ਪੇਂਟਿੰਗ 2 ਕਰੋੜ ਰੁਪਏ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਵੇਚ ਦਿੱਤੀ। ਕਿਹਨੂੰ ਵੇਚੀ? ਰਾਣਾ ਕਪੂਰ ਨੂੰ। ਉਹਦੇ ਬਦਲੇ ਫਾਇਦੇ ਕਿੰਨੇ ਲੈ? ਬੰਗਲਾ ਲੈ ਲਿਆ, ਉਹਦੇ ਬਦਲੇ ਸ਼ਿਮਲੇ ਦੇ ਵਿੱਚ ਆਪਣਾ ਇੱਕ ਬੜਾ ਵੱਡਾ ਮਹਿਲ ਬਣਾ ਲਿਆ। ਸੋ ਗੱਲ ਇਹ ਹੈ ਕਿ RSS ਦੇ ਲੋਕ ਤਾਂ ਫਿਰ ਇਮਾਨਦਾਰ ਲੋਕ ਹੈਗੇ ਆ, ਕਿਤੇ ਕੋਈ ਤੁਹਾਨੂੰ ਕੋਈ ਢਾਲਾ ਨਹੀਂ ਨਜ਼ਰ ਆਊਗਾ। ਇੱਥੇ ਤਾਂ ਗਾਂਧੀ ਪਰਿਵਾਰ ਦਾ ਕਬਜ਼ਾ ਸੀ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਦੂਸਰਾ ਕਾਂਗਰਸੀ ਜਿਹੜਾ ਵਾ ਉਹਦਾ ਪੈਟਰੋਲ ਪੰਪ ਹੈ। ਤੁਸੀਂ ਦੇਖੋ ਨਾ ਕਿ ਇਹਨਾਂ ਨੇ ਲੁੱਟ ਲਿਆ ਦੇਸ਼ ਨੂੰ। ਕੇਵਲ ਟਿੰਗਰਾ ਜੀ, ਤੁਸੀਂ ਕਹਿ ਰਹੇ ਹੋ ਸਾਡੀ ਪਾਰਟੀ ਵਿਚਾਰਧਾਰਾ ਵਾਲੀ ਹੈ, ਇਸ ਵਿਚਾਰਧਾਰਾ ਵਾਲੀ ਪਾਰਟੀ ਨੂੰ ਘੱਟ ਗਿਣਤੀ, ਕੌਮ, ਸਿੱਖ ਕਿਉਂ ਨਹੀਂ ਪਸੰਦ ਸੀ? ਸਰ ਕੇਵਲ ਟਿੰਗਰਾ ਜੀ, ਇਹ ਸਵਾਲ ਵਾਰ ਵਾਰ ਪੁੱਛਿਆ ਜਾ ਰਿਹਾ ਪੰਜਾਬ 'ਚ। ਸੁਣੋ, ਕਾਂਗਰਸ ਜਿਹੜੀ ਪਾਰਟੀ ਹੈਗੀ ਹੈ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਵੀ ਜਿੰਨੇ ਧਰਮ ਹੈਗੇ ਆ ਸਾਰਿਆਂ ਦੀ ਪਾਰਟੀ ਹੈ। ਔਰ BJP ਜਿਹੜੀ ਪਾਰਟੀ ਹੈਗੀ ਹੈ ਉਹ ਸਿਰਫ ਇੱਕੋ ਹੀ ਵਿਚਾਰਧਾਰਾ ਦੀ ਪਾਰਟੀ ਹੈ। ਅਸਲ ਦੇ ਵਿੱਚ BJP ਦੀ ਜਿਹੜੀ ਕੰਮ ਹੈਗਾ ਉਹ ਹੈਗਾ ਲੋਕਾਂ ਨੂੰ ਤੋੜਨ ਦਾ। ਸਾਡੇ ਵਾਲੀ ਪਾਰਟੀ ਤੇ ਕਲੀਅਰ ਕੱਟ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਲੋਕ ਇਕੱਠੇ। ਕੇਵਲ ਟਿੰਗਰਾ ਜੀ 84 'ਚ ਜੋ ਕੁਛ ਹੋਇਆ, ਕੇਵਲ ਟਿੰਗਰਾ ਜੀ, ਅਕਾਲੀ ਦਲ ਅੱਜ ਵੀ ਸਵਾਲ ਖੜੇ ਕਰਦਾ ਪਿਆ ਤੁਹਾਡੇ ਤੇ। ਅੱਜ ਵੀ ਉਹਨਾਂ ਨੇ ਸਵਾਲ ਕੀਤਾ ਕਿ ਐਮਰਜੈਂਸੀ ਦੌਰ ਦੇ ਨਾਲ ਤੁਹਾਨੂੰ 84 ਬਾਰੇ ਵੀ ਕੁਛ ਬੋਲਣਾ ਚਾਹੀਦਾ, ਜਿਨ੍ਹਾਂ ਨੂੰ ਤੁਸੀਂ ਬਚਾਇਆ। ਦੇਖੋ, ਗੱਲ ਇਹ ਹੈ ਕੋਈ ਵੀ ਪੱਤਰਕਾਰ ਕੋਈ ਵੀ ਸਵਾਲ ਕਰ ਸਕਦਾ ਹੈ। ਅੱਜ ਵੀ ਜਿਹੜਾ ਸਵਾਲ ਹੈ ਉਹ ਰਾਹੁਲ ਗਾਂਧੀ ਜੀ ਨੇ ਜਿਹੜਾ ਪੱਤਰਕਾਰ ਨੂੰ ਸਵਾਲ ਦਾ ਜਵਾਬ ਦਿੱਤਾ ਉਹਦੇ ਤੇ ਹੀ ਡਿਬੇਟ ਹੋ ਰਹੀ ਹੈ। ਲੇਕਿਨ ਇਹਨਾਂ ਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਤੇ ਵੀ ਡਿਬੇਟ ਹੋਣੀ ਚਾਹੀਦੀ ਹੈ। ਜਿੱਦਾਂ ਪ੍ਰਗਿਆ ਠਾਕੁਰ ਜਦੋਂ ਸਵਾਲ ਪੁੱਛਦੀ ਹੈ ਔਰ ਉਹ ਗੋਡਸੇ ਦੇ ਹੱਕ ਦੇ ਵਿੱਚ ਬੋਲਦੀ ਹੈ, ਉਦੋਂ ਕੋਈ ਸਵਾਲ ਪੁੱਛਦਾ ਹੀ ਨਹੀਂ। ਜਦੋਂ ਸਿੰਗਰ ਵਰਗੇ ਬਲਾਤਕਾਰੀ ਜਿਹੜੇ ਨੇ ਉਹ ਆਪਣਾ ਕਾਰਵਾਈਆਂ ਕਰ ਜਾਂਦੇ ਨੇ ਔਰ ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਨਹੀਂ ਪੁੱਛਦਾ। ਇਹ ਇੱਕ ਜਿਹੜੇ ਬਾਬੇ ਨੇ ਜਿਹੜੇ ਬਲਾਤਕਾਰੀ ਬਾਬੇ ਹੁੰਦੇ ਉਹਨਾਂ ਦੇ ਖਿਲਾਫ਼ ਵੀ ਕੋਈ ਕਾਰਵਾਈ ਨਹੀਂ ਹੁੰਦੀ। ਤੇ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਇਹ BJP ਦੇ ਲੋਕ ਜਿਹੜੇ ਨੇ ਔਰ RSS ਦੇ ਲੋਕ ਜਿਹੜੇ ਨੇ ਬੜਾ ਕੁਛ ਕਰਦੇ ਨੇ।
लेकिन इतने सब का गला घोटिया जाता है, चाहे वह सीबीआई होए, आरबीआई होए, एनसीबी होए, इलेक्शन कमीशन होए, ईडी होए, इनकम टैक्स होए, किस तरीके नाल लोकां दे ठीक है ढिंगरा साहब दा काम बीजेपी दी और आरएसएस दे काम लोग कर रहे ढिंगरा साहब ठीक है सारा जग जाहिर हो रहा है ठीक है द्वानम तरोड़ा जी नवाब मलिक एनसीपी दे आगू कह रहे हैं कि गुजरात दे दंगे गलत सी तुहानू गलती मान लेनी चाहिए है द्वानम तरोड़ा जी तुसी ओ मानदे हो गलती देखो ऐसा है कि एमरजेंसी जिस वेले लाई सी ना इंदिरा गांधी ने ते हाई कोर्ट ने इंदिरा गांधी दे चुनाव नू गलत ठहराया सी गुजरात दे दंगे नू किसे अदालत ते बीजेपी नू दोषी नहीं ठहराया और ना ही बीजेपी दे किसे लीडर नू दोषी ठहराया कतलेआम सी नस्ल कुशी सी जो तुसी होर शब्द वर्तने वर्तो सर दंगे ना वर्तो सर बिल्कुल नस्ल कुशी सी और उन्हां विच जिन्नियां जांच कमेटियां बैठियां ਜਿੰਨੇ ਕਮਿਸ਼ਨ ਬੈਠੇ ਉਹਨਾਂ ਨੇ ਕਾਂਗਰਸ ਦੀ ਲੀਡਰਾਂ ਨੂੰ ਦੋਸ਼ ਲਗਾਇਆ ਦਵਾਨ ਤਰੋੜਾ ਜੀ ਠੀਕ ਹੈ ਦਵਾਨ ਤਰੋੜਾ ਜੀ ਮੇਰੇ ਇੱਕ ਸਵਾਲ ਦਾ ਜਵਾਬ ਦਿਓ ਸਰ ਇੱਕ ਸਵਾਲ ਦਾ ਜਵਾਬ ਦਿਓ ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ ਸਰ 84 ਦੇ ਵਿੱਚ ਜੋ ਕੁਝ ਹੋਇਆ ਕੀ ਉਹਦੇ ਵਿੱਚ ਸੰਘ ਦੀ ਕੋਈ ਭੂਮਿਕਾ ਸੀ ਜਾਂ ਨਹੀਂ ਦਵਾਨ ਤਰੋੜਾ ਜੀ ਮੈਨੂੰ ਕਲੀਅਰ ਕਰ ਦਿਓ ਪਲੀਜ਼ ਨਹੀਂ ਜੀ ਸੰਘ ਨੇ ਤਾਂ ਪਛਾ ਜਿਹੜੇ ਸਿੱਖ ਬੰਦੂ ਜਿਨ੍ਹਾਂ ਦੇ ਸਰ ਤੁਹਾਨੂੰ ਪਤਾ ਹੈ ਦਵਾਨ ਤਰੋੜਾ ਜੀ ਸੰਘ ਦੀ ਕੀ ਭੂਮਿਕਾ ਸੀ 84 ਦੇ ਵਿੱਚ ਤੁਹਾਨੂੰ ਪਤਾ ਤਾਂ ਦੱਸਿਓ ਸਰ ਗੁੰਮਰਾਹ ਨਾ ਕਰਿਓ ਸਰ ਪਲੀਜ਼ आरएसएस ਦੇ ਲੋਕਾਂ ਨੇ ਬਚਾਇਆ ਆਪਣੇ ਠੀਕ ਠੀਕ ਹੈ ਸਰ ਠੀਕ ਹੈ ਦਵਾਨ ਤਰੋੜਾ ਜੀ ਠੀਕ ਹੈ ਸਰ ਤੁਹਾਡਾ ਆਰਗੂਮੈਂਟ ਆ ਗਿਆ ਅਵਨਾਸ਼ ਸਿੰਘ ਜੀ 84 ਵਿੱਚ ਸੰਘ ਦੀ ਕੋਈ ਭੂਮਿਕਾ ਨਹੀਂ ਸੀ ਦਵਾਨ ਤਰੋੜਾ ਜੀ ਖਾਰਜ ਕਰਦੇ ਇਸ ਨੂੰ ਮੇਰੀ ਗੱਲ ਪੂਰੀ ਹੋ ਲੰਦੀ ਮੈਂ ਆ ਰਿਹਾ ਦਵਾਨ ਜੀ ਆ ਰਿਹਾ ਜਿਹੜੀ ਗੱਲ ਢਿੰਗੜਾ ਜੀ ਨੇ ਕਹੀ ਨਾ ਕਿ ਕਾਂਗਰਸ ਜਿਹੜੀ ਧਰਮ ਨਿਰਪੇਕਸ਼ ਹੈ ਇਹਨਾਂ ਨੂੰ ਪੁੱਛੋ ਕੇਰਲ ਦੇ ਵਿੱਚ ਮੁਸਲਿਮ ਲੀਗ ਦੇ ਨਾਲ ਸਮਝੌਤਾ ਕੀਤਾ ਜਿਹੜੀ ਗੋ ਹੱਤਿਆ ਦਾ ਸਮਰਥਨ ਕਰਦੀ ਆ ਠੀਕ ਹੈ ਸਰ ਠੀਕ ਹੈ ਪਸ਼ਚਿਮ ਸਰ ਤੁਸੀਂ ਜੰਮੂ ਕਸ਼ਮੀਰ 'ਚ ਵੀ ਕੀਤਾ ਸੀ ਸਰ ਪੀਡੀਪੀ ਨਾਲ ਕੀਤਾ ਸੀ ਸਰ ਛੱਡੋ ਆਪਾਂ ਇਹ ਇਸ ਡਿਬੇਟ 'ਚ ਨਾ ਪਈਏ ਸਰ ਨਾ ਪਈਏ ਰੋੜਾ ਜੀ ਇਸ ਦਾ ਜਵਾਬ ਲੈ ਲਓ ਹਾਂਜੀ ਸਭ ਤੋਂ ਪਹਿਲੀ ਗੱਲ ਸਾਊਦੀ ਅਰੇਬੀਆ ਦੇ ਵਿੱਚ ਔਰ 10 ਹੋਰ ਕੰਟਰੀਜ਼ ਦੇ ਵਿੱਚ ਜਿੱਥੇ ਬੀਫ ਜਾਂਦਾ ਹੈ ਇੰਡੀਆ ਤੋਂ और इस वेले वी आर टॉप एक्सपोर्टर ऑफ बीफ और उदे विच मैं ना नहीं लांगा पूरा मैं कहांगा जैन साहब दा बीफ सब तो वधिया जांदा तुसी सिर्फ गल करदे हो गौ हत्या दी हुण विच ना बोले बहुत क्लियर है तुसी गौ हत्या दी एक मिनट दीवान जी वापस आऊंगा सर तुहाडे को वापस आऊंगा इस वेले बनदा है दिल्ली चाह जाओ मैं तुहानू दिखा देंगा तुहानू पिक्चर चाहिए वो मिल जाएगी दीवान जी वापस आऊंगा सर कम से कम गल जी है मैं थोनू ये कहना चाहना वाइस चांसलर यूनिवर्सिटी के जिदी प्रोफेसर मनजीत सिंह और ने गल की इंडियन इंस्टीट्यूट ऑफ मास कम्युनिकेशन का हैड मैं डायरैक्टर जनरल भी नहीं कहूँगा एक यूनिवर्सिटी तो एज लैक्चरर कढ़िया गया उस नी एक छोटा जहा 15 दिन अखबार चलाता सी हिंदी का उन्होंने तुम बनाता बिकॉज ही टॉक्स ओनली ऑफ आर एस एस ओदे नाल नाल अज बड़ी सीधी जी गल है क्यों कीती गई है गल वोट फॉर चोट कल पहली बार किसानां ने कहा भी असी ओ पंज स्टेटां दे विच जाके लोकां नूं कहांगे भाई जिन्हों मर्जी काले काले चोर नूं वोट पा दिओ लेकिन बीजेपी नूं ना पायो हुण तुसी रिएक्शन देखो तुहाडे सामने आ जाणा अवनाश सिंह जी जिहड़ी गल तुसी कह रहे हो सर जिहड़ी गल तुसी दवानम तरोड़ा जी ने खारिज किया मैं कह रहा अज भी असि उन्होंने बंदियां नूं जानते हैं जिहड़े दिल्ली टैगोर गार्डन और दिल्ली राजा गार्डन दे विच और दिल्ली मोती नगर दे विच डायरेक्टली इनवॉल्व सन और वो बंदे कांग्रेस नूं सपोर्ट कर रहे सी मैं ईवन एक इंस्पैक्टर का नाम लै सकता जिन्हां दे फादर उस तो बहुत देर बाद भी बीजेपी दे विच एम पी सीगे वो डायरेक्टली इनवॉल्व सी मैं अज ना नहीं लैना चाहवांगा पर जिस दिन टिंगरा साहब कहणगे इन्हां नूं एक पूरी पर्ची इन्हां नूं एक पूरा पुरजा जिहड़ा है 10 पेज का वह इन्हां नूं थमा दिता जाएगा रोल ऑफ आर एस एस इन 84 मैं रॉयट्स नहीं कहूँगा इन 84 प्रोग्राम ठीक ठीक है दवान तरोड़ा जी सर इन्होंने कहा भी संघ की भूमिका सी सर तुसीं ओह वी गलती मन्नी है या नहीं मन्नी दवान तरोड़ा जी तुहाडे ते सवाल पुछे जा रहे हैं
ਇਹਨਾਂ ਨੂੰ ਕੋਈ ਅੱਜ ਕਿਉਂ ਗੱਲ ਕਰ ਰਹੇ ਆ ਇਹਨਾਂ ਨੂੰ ਪਹਿਲੇ ਸਾਬਿਤ ਕਰਦੇ ਔਰ ਜਿਹੜਾ ਅਵਨਾਸ਼ ਸਿੰਘ ਜੀ ਉੱਤੇ ਪੱਤਰਕਾਰ ਹੈ ਦਿੱਲੀ ਦੇ ਵਿੱਚ ਇਹਨਾਂ ਨੂੰ ਚਾਹੀਦਾ ਸੀ ਕਿ ਜਿਹੜਾ ਇਹਨਾਂ ਕੋਲ ਪ੍ਰੂਫ ਹੈਗੇ ਆ ਕਾਨੂੰਨ ਦੇ ਹਵਾਲੇ ਕਰਦੇ ਔਰ ਉਹਨਾਂ ਤੇ ਕਾਰਵਾਈ ਕਰਾਉਂਦੇ ਠੀਕ ਹੈ ਸਰ ਜੀਸ਼ਰੀ ਵੀ ਤੁਹਾਡੇ ਥੱਲੇ ਆ ਜੀ ਅੱਜ ਕੱਲ ਅੱਜ ਕੱਲ ਛੱਡੋ ਜੀ ਪਹਿਲੇ ਤਾਂ ਕਾਂਗਰਸ ਦੀਆਂ ਸਰਕਾਰਾਂ ਨਹੀਂ ਆ ਨਾ ਤੁਹਾਨੂੰ ਇਹ ਕੰਮ ਕਰਨਾ ਚਾਹੀਦਾ ਸੀ ਕੌਣ ਕੀਤਾ ਸਭ ਤੋਂ ਪਹਿਲੇ ਕਾਰਵਾਈ ਤਾਂ ਤੁਹਾਡੇ ਤੇ ਹੋਣੀ ਚਾਹੀਦੀ ਆ ਜਾਣ ਤਰੋੜਾ ਜੀ ਕਰਵਾਓ ਜੀ ਜਾਣ ਤਰੋੜਾ ਜੀ ਸਰ ਤੁਸੀਂ ਸਰ ਤੁਸੀਂ ਡਰਾ ਰਹੇ ਹੋ ਪ੍ਰੈਸ ਸਾਹਿਬ ਨੂੰ ਵੀ ਕਾਰਵਾਈ ਤੁਹਾਡੇ ਤੇ ਹੋਣੀ ਚਾਹੀਦੀ ਡਰਾ ਰਹੇ ਹੋ ਸਰ ਇਹ ਚੈਨਲ ਤੇ ਬੈ ਕੇ ਝੂਠ ਬੋਲ ਰਹੇ ਆ ਇਹਨਾਂ ਨੂੰ ਕੋਈ ਪ੍ਰੂਫ ਹੈਗੇ ਆ ਕਿਉਂ ਜਿਹੜਾ ਬੰਦਾ ਗਲਤ ਹੈ ਗਲਤ ਹੈ ਚਾਹੇ ਕੋਈ ਹੋਵੇ ਚਾਹੇ ਉਹ ਆਰਐਸਐਸ ਦਾ ਹੋਵੇ ਚਾਹੇ ਉਹ ਕਾਂਗਰਸ ਦਾ ਹੋਵੇ ਚਾਹੇ ਮੈਂ ਤੁਹਾਨੂੰ ਚਾਰ ਨਾਂ ਦੇ ਦਿੰਦਾ ਉਹਨਾਂ ਦੇ ਚੈੱਕ ਕਰ ਲਿਓ ਉਹਨਾਂ ਦਾ ਨਾਂ ਹੈ ਕਿ ਨਹੀਂ ਹੈ ਜੀ ਬੜੀ ਵੱਡੀ ਗੱਲ ਕਰ ਰਹੇ ਆ ਕਿ ਸੀ ਬੀ ਆਈ ਇਨਕਮ ਟੈਕਸ ਦੇਖੋ ਐਵੀਡੈਂਸ ਤੇ ਕੰਮ ਹੋ ਰਿਹਾ ਜਿਹੜੇ ਨਵਾਬ ਮਲਿਕ ਆਗੂ ਐਨਸੀਪੀ ਦੇ ਤੁਹਾਡੇ ਤੇ ਸਵਾਲ ਚੁੱਕਦੇ ਪਏ ਗੁਜਰਾਤ ਵਾਲਾ ਸਰ ਇਹਨਾਂ ਦੇ ਵੀ ਕਾਰਵਾਈ ਕਰੋ ਨਾ ਫਿਰ ਕਰੋ ਕਾਰਵਾਈ ਮੈਨੂੰ ਇੱਕ ਬ੍ਰੇਕ ਲੈਣਾ ਪੈਣਾ ਤੁਹਾਡਾ ਆਵਾਜ਼ ਮੇਰੇ ਕੋਲ ਸਹੀ ਨਹੀਂ ਆ ਰਹੀ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਐਮਰਜੈਂਸੀ ਵਾਲੀ ਸਿਆਸਤ ਕਿਉਂ ਪ੍ਰੈਸ ਅਵਨਾਸ਼ ਨੇ ਇਸ਼ਾਰਾ ਕਰ ਦਿੱਤਾ ਕਿ ਕਿਸਾਨ ਅੰਦੋਲਨ ਦੇ ਨਾਲ ਇਸ ਨੂੰ ਜੋੜ ਕੇ ਦੇਖਣਾ ਚਾਹੀਦਾ ਪੰਜ ਸੂਬਿਆਂ ਦੀਆਂ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿਉਂ ਜੋੜ ਕੇ ਦੇਖਿਆ ਜਾਣਾ ਚਾਹੀਦਾ ਐਮਰਜੈਂਸੀ ਵਾਲੀ ਸਿਆਸਤ ਕਿਉਂ ਇਸ ਦੇ ਪਿੱਛੇ ਕਿਹੜੀ ਸਕ੍ਰਿਪਟ ਹੈਗੀ ਵਾਪਸ ਆ ਰਹੇ 40 ਸਾਲ ਬਾਅਦ ਐਮਰਜੈਂਸੀ ਦੇ ਰਾਹੁਲ ਗਾਂਧੀ ਦਾ ਕਬੂਲਨਾਮਾ ਕਿਹੜੇ ਸਵਾਲ ਖੜੇ ਕਰਦਾ ਹੈ ਕੇਵਲ ਟਿੰਗਰਾ ਜਿਹੜਾ ਪ੍ਰੈਸ ਅਵਨਾਸ਼ ਨੇ ਸਵਾਲ ਖੜਾ ਕੀਤਾ ਕਿ ਪੰਜ ਸੂਬਿਆਂ ਦੀ ਚੋਣਾਂ ਦੇ ਨਾਲ ਕਿਸਾਨ ਸੰਘਰਸ਼ ਨੂੰ ਜੋੜ ਕੇ ਦੇਖਿਆ ਜਾਣਾ ਚਾਹੀਦਾ ਇਸ ਬਿਆਨ ਦੇ ਨਾਲ ਕੇਵਲ ਟਿੰਗਰਾ ਕਾਂਗਰਸ ਪਾਰਟੀ ਐਡਮਿਟ ਕਰਦੀ ਹੈ ਜਾਂ ਕਾਂਗਰਸ ਪਾਰਟੀ ਐਡਮਿਟ ਕਦੇ ਨਹੀਂ ਕਰੂਗੀ ਨਹੀਂ ਦੇਖੋ ਇਸ ਗੱਲ ਨਾਲ ਕੋਈ ਮਤਲਬ ਨਹੀਂ ਇਸ ਗੱਲ ਦਾ ਲੇਕਿਨ ਇਸ ਟਾਈਮ ਤੇ ਜੋ ਹਾਲਾਤ ਹੈ ਪੂਰੇ ਪ੍ਰਦੇਸ਼ ਔਰ ਪੂਰੇ ਦੇਸ਼ਾਂ ਦੇ ਪੰਜੋ ਸਟੇਟਾਂ ਦੇ ਹਾਲਾਤ ਵੀ ਔਰ ਪੂਰੇ ਦੇਸ਼ ਦੇ ਵੀ ਹਾਲਾਤ ਜਿਹੜੇ ਨੇ ਉਹ ਇਸ ਟਾਈਮ ਤੇ ਬਹੁਤ ਬੁਰੀ ਹਾਲਾਤ ਦੇ ਵਿੱਚ ਸਰ ਬੀਜੇਪੀ ਦਾ ਆਰਗੂਮੈਂਟ ਮੰਨ ਲਓ ਨਾ ਫਿਰ ਬੀਜੇਪੀ ਕਹਿ ਰਹੀ ਹੈ ਇੰਟਰਨਲ ਐਮਰਜੈਂਸੀ ਹੈ ਕਾਂਗਰਸ ਦੀ ਇਸ ਕਰਕੇ ਰਾਹੁਲ ਗਾਂਧੀ ਨੂੰ ਬਿਆਨ ਦੇਣੇ ਪੈ ਰਹੇ ਆ ਤੁਸੀਂ ਦੇਖੋ ਜਿਸ ਤਰ੍ਹਾਂ ਵਿਜੇ ਵਰਗੀਏ ਨੂੰ ਪੱਛਮ ਬੰਗਾਲ ਦੇ ਵਿੱਚ ਲਗਾਇਆ ਹੋਇਆ ਹੈ ਔਰ ਕਿਸ ਤਰ੍ਹਾਂ ਬੈਟਿੰਗ ਕੀਤੀ ਜਾ ਰਹੀ ਹੈ ਔਰ ਕੀ ਤਰੀਕਾ ਉੱਥੇ ਅਪਣਾਇਆ ਜਾ ਰਿਹਾ ਹੈ ਸਾਰੇ ਦੇਸ਼ ਨੂੰ ਪਤਾ ਇਸ ਗੱਲ ਦਾ ਇਸ ਗੱਲ ਦੇ ਵਿੱਚ ਵੀ ਕੋਈ ਦੱਸਣ ਦੀ ਲੋੜ ਨਹੀਂ ਹੈ ਕਿ ਉੱਥੇ ਕੀ ਹੋ ਰਿਹਾ ਔਰ ਉੱਥੇ ਜਿਸ ਹਿਸਾਬ ਨਾਲ ਮਮਤਾ ਜਿਹੜੀ ਦੀਦੀ ਉੱਥੇ ਚੋਣ ਲੜ ਰਹੀ ਹੈ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੇ ਹੱਥਕੰਡੇ ਬੀਜੇਪੀ ਦੇ ਲੋਕ ਅਪਣਾ ਰਹੇ ਹੈ ਇਹ ਸਾਰੀ ਗੱਲ ਕਲੀਅਰ ਹੈਗੀ ਹੈ ਔਰ ਦੂਜੀ ਗੱਲ ਪੂਰੇ ਦੇਸ਼ ਦੇ ਵਿੱਚ ਅੱਜ ਕਿਸਾਨਾਂ ਨਾਲ ਦੇਖ ਲਓ ਕੀ ਹੋ ਰਿਹਾ ਉਹ ਅੱਜ ਉਹ ਕਿਸਾਨਾਂ ਦੀਆਂ ਕਿੰਨੀਆਂ ਸ਼ਹਾਦਤਾਂ ਹੋ ਗਈਆਂ 12 ਦੌਰ ਦੀ ਬੈਠਕ ਜਿਹੜੀ ਹੈ ਸਰਕਾਰ ਕਰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਕਿਸਾਨਾਂ ਦੇ ਨਾਲ ਅੱਜ ਵੀ ਕੀ ਹੋ ਰਿਹਾ ਔਰ ਉਹਨਾਂ ਦੀ ਗੱਲ ਵੀ ਸੁਣ ਕੇ ਰਾਜੀ ਨਹੀਂ ਇਹ ਸਾਡੇ ਦੇਸ਼ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਕੰਮ ਹੋ ਰਹੇ ਹੈ ਤੁਸੀਂ ਇਹ ਦੇਖੋ ਠੀਕ ਹੈ ਸਰ ਜਿਹੜੀ ਜਿਹੜੀ ਸਟੇਟ ਦੇ ਵਿੱਚ ਚਾਹੇ ਆਪਾਂ ਜੰਮੂ ਕਸ਼ਮੀਰ ਜਾਈਏ ਤੇ ਧਾਰਾ 370 ਉਹਨਾਂ ਤੋਂ ਪੁੱਛ ਕੇ ਨਹੀਂ ਹਟਾਈ ਗਈ ਅਗਰ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਾਨੂੰਨ ਬਗੈਰ ਗੱਲ ਤੋਂ ਉਹਨਾਂ ਤੋਂ ਬਗੈਰ ਪੁੱਛੇ ਥੋਪ ਦਿੱਤੇ ਗਏ ਜੇ ਅਗਰ ਨੋਟਬੰਦੀ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਤੋਂ ਬਗੈਰ ਪੁੱਛੇ ਨੋਟਬੰਦੀ ਠੀਕ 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 ਹੈ ਸਰ ਜੀਐਸਟੀ ਜਿਹੜੀ ਆ ਉਹ ਬਗੈਰ ਥੋਪ ਕੇ ਉਸ ਤੋਂ ਬਾਅਦ 1000 ਸੰਸ਼ੋਧਨ ਕਰ ਦਿੱਤੇ ਗਏ ਇਹ ਕੀ ਸਿਸਟਮ ਹੈਗਾ ਇਹ ਜਿਹੜਾ ਚਾਏ ਵਾਲਾ ਆਪਾਂ ਕਹਿੰਦੇ ਸੀ ਇਹ ਦੇਸ਼ ਦਾ ਇਹ ਚਾਏ ਵਾਲਾ ਨਹੀਂ ਇਹ ਸੂਟ ਪੁੱਟਿਡ ਜਿਹੜਾ ਘੋਸ਼ਿਤ ਆਪਾਤਕਾਲ ਵਾਲੇ ਬੰਦੇ ਨੇ ਠੀਕ ਠੀਕ ਹੈ ਹੁਣ ਪਤਾ ਲੱਗਿਆ ਕਿ ਇਹ ਆਰਐਸਐਸ ਅੰਗਰੇਜ਼ਾਂ ਦੇ ਨਾਲ ਖੜੀ ਸੀ ਅੱਜ ਦੇਸ਼ ਦੇ ਉਸ ਟਾਈਮ ਵੀ ਅੰਗਰੇਜ਼ਾਂ ਨਾਲ ਸੀ ਅੱਜ ਵੀ ਦੇਸ਼ ਦੇ ਓਪਨ ਠੀਕ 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 ਹੈ ਟਿੰਗਰ ਸਾਹਿਬ ਔਰ ਘੋਸ਼ਿਤ ਆਪਾਤਕਾਲ ਪੂਰੇ ਦੇਸ਼ ਵਿੱਚ ਹੈ ਠੀਕ ਹੈ ਟਿੰਗਰ ਸਾਹਿਬ ਦਵਾਨ ਤਰੋੜਾ ਜੀ ਇੱਕ ਟਿੱਪਣੀ ਤੁਹਾਡੇ ਤੋਂ ਚਾਹੀਦੀ ਹੈ ਕੋਈ ਵੀ ਡਾਇਸੈਂਟ ਹੁੰਦਾ ਕੋਈ ਵੀ ਸਰਕਾਰ ਦੇ ਵਿਰੋਧ ਚ ਗੱਲ ਕਰਦਾ ਵਾਰ ਵਾਰ ਇਹ ਸਾਰੇ ਪੈਨਲਿਸਟ ਕਹਿ ਰਹੇ ਆ ਵੀ ਸਰਕਾਰ ਉਹਨਾਂ ਤੇ ਮੁਕੱਦਮੇ ਠੋਕ ਦਿੰਦੀ ਹੈ ਜਾਂ ਕੋਈ ਏਜੰਸੀਆਂ ਠੋਕ ਦਿੰਦੀ ਹੈ ਵੀ ਏਜੰਸੀਆਂ ਦੀ ਕਾਰਵਾਈ ਪਾ ਦਿੰਦੀ ਹੈ ਸੁਪਰੀਮ ਕੋਰਟ ਨੇ ਫਾਰੂਕ ਅਬਦੁੱਲਾ ਦੇ ਮਾਮਲੇ ਵਿੱਚ ਕਿਹਾ ਕਿ ਸਰਕਾਰ ਤੋਂ ਅਲੱਗ ਵਿਚਾਰ ਰੱਖਣਾ ਕੋਈ ਦੇਸ਼ ਧਰੋਹ ਨਹੀਂ ਹੈਗਾ ਦਵਾਨ ਤਰੋੜਾ ਜੀ ਇਹ ਟਿੱਪਣੀ ਸਰ ਸਰਕਾਰ ਨੂੰ ਕਿੰਨੀ ਪਸੰਦ ਆਈ ਹੈ ਦੇਖੋ ਇੱਦਾਂ ਹੈ ਕੇ ਪੀ ਸਿੰਘ ਜੀ ਇਹ ਸਾਰੇ ਭੁੱਲ ਗਏ ਜਿੰਨੇ ਪੈਨਲਿਸਟ ਹੈ ਕਿ ਮਨਮੋਹਨ ਸਿੰਘ ਦੇ ਰੂਲਿੰਗ ਦੇ ਵਿੱਚ ਵੀ ਬਾਬਾ ਰਾਮਦੇਵ ਆਪਣੀ ਗੱਲ ਰੱਖਣ ਵਾਸਤੇ ਰਾਮਲੀਲਾ ਮੈਦਾਨ ਗਏ ਸੀ ਬੀਜੇਪੀ ਸਰਕਾਰ ਮੋਦੀ ਸਰਕਾਰ
ਇਹ ਤਾਂ ਫਿਰ ਜਿਹੜੇ ਪ੍ਰਦਰਸ਼ਨ ਕਰ ਰਹੇ ਕਿਸਾਨ ਉਹਨਾਂ ਨੂੰ ਬਿਲਕੁਲ ਸ਼ਾਂਤੀਪੂਰਵਕ ਉਹਨਾਂ ਦੇ ਪ੍ਰਦਰਸ਼ਨ ਦਿੱਤੇ ਜਾ ਰਹੇ ਆ। ਦਵਾਨ ਜੀ ਵੀ ਬਾਬਾ ਰਾਮਦੇਵ ਨੂੰ ਨੀ ਟਿਕਣ ਦਿੱਤਾ। ਦਵਾਨ ਜੀ ਸਰ ਰਾਮ ਮੈਂ ਤੁਹਾਡੀ ਗਲੀ ਸਰ ਅੱਗੇ ਵਧਾ ਰਿਹਾ। ਦਵਾਨ ਜੀ ਸਰ ਸਵਾਲ ਨਾਲ ਲੈ ਲਿਆ ਕਰੋ ਸਰ ਨਾਲ ਸਵਾਲ ਲੈ ਲਿਆ ਕਰੋ ਦਵਾਨ ਜੀ ਸਰ ਸਵਾਲ ਨਾਲ ਲੈ ਲਿਆ ਕਰੋ। ਜਿਹੜੀ ਕੈਪਟਨ ਨੇ ਲਾਈ ਆ ਪੰਜਾਬ ਦੇ ਵਿੱਚ ਐਮਰਜੈਂਸੀ ਉਹਦੇ ਬਾਰੇ ਸੋਚਣਾ ਚਾਹੀਦਾ। ਠੀਕ ਹੈ। ਸਿਰਫ ਕਾਂਗਰਸ ਦੇ ਗੁੰਡੇ ਜਿਹੜੇ ਆ ਉਹ ਜਾ ਕੇ ਲੋਕਾਂ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕਰਨਗੇ। ਠੀਕ ਹੈ ਸਰ। ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਧਾਰਾ 144 ਲਗਾ ਕੇ ਕਿਤੇ ਵੀ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾਏਗਾ। ਸਾਰੇ ਨਾਲੋਂ ਵੱਡੀ ਐਮਰਜੈਂਸੀ ਜਿਹੜੀ ਆ ਪੰਜਾਬ ਦੇ ਵਿੱਚ ਲੱਗੀ ਸਰ। ਜਿਹੜੇ ਉੱਥੇ ਦਿੱਲੀ ਦੇ ਬਾਰਡਰਾਂ ਤੇ ਕਿੱਲਾਂ ਲਾਈਆਂ ਗਈਆਂ, ਵੱਡੇ ਵੱਡੇ ਪੱਥਰ ਲਾਏ ਗਏ ਸੀ ਸਰ, ਉਹ ਐਮਰਜੈਂਸੀ ਨਹੀਂ? ਉਹ ਤਾਂ ਸਿਕਿਉਰਿਟੀ ਸੀ। ਅੱਛਾ, ਉਹ ਸਿਕਿਉਰਿਟੀ। ਠੀਕ ਹੈ ਸਰ। ਦੇਖੋ ਇਹ ਉਂਗਲਾ ਚੱਕਦੇ ਸੀ ਕਿ ਲਾਲ ਕਿਲ੍ਹੇ ਤੇ ਜਿਸ ਵੇਲੇ ਪਹੁੰਚੇ ਪ੍ਰਦਰਸ਼ਨਕਾਰੀ ਸਰਕਾਰ ਨੇ ਸਿਕਿਉਰਿਟੀ ਨਹੀਂ ਕੀਤੀ, ਉਹ ਤਾਂ ਸਰਕਾਰ ਨੇ ਸਿਕਿਉਰਿਟੀ ਕੀਤੀ ਹੋਈ। ਠੀਕ ਹੈ। ਪ੍ਰਸਮਜੀਤ ਸਿੰਘ ਇੱਕ ਮਿੰਟ ਪਲੀਜ਼, ਦਵਾਨ ਮਰੋੜਾ ਜੀ ਸਰ ਰੁਕ ਜਾਓ ਸਰ। ਤੁਹਾਨੂੰ ਜੋਸ਼ ਦਾ ਪੱਤਰਕਾਰ ਨਹੀਂ ਹੋਣਾ ਚਾਹੀਦਾ। ਦਵਾਨ ਮਰੋੜਾ ਜੀ ਠੀਕ ਹੈ ਸਰ। ਪ੍ਰਸਮਜੀਤ ਸਿੰਘ ਸਰ, ਮੈਨੂੰ ਇੱਕ ਚੀਜ਼ ਸਮਝ ਨਹੀਂ ਆ ਰਹੀ। ਪ੍ਰਸਮਜੀਤ ਸਿੰਘ, ਗੱਲ ਰਾਹੁਲ ਗਾਂਧੀ ਦੇ ਬਿਆਨ ਤੋਂ ਸ਼ੁਰੂ ਹੋਈ ਸੀ ਅਤੇ ਹੋਣ ਵਾਲੀ ਐਮਰਜੈਂਸੀ ਸਾਰੀ ਘੁੰਮਦੀ ਪਈ ਆਣ ਲੈਣੀ ਐਮਰਜੈਂਸੀ। ਪ੍ਰਸਮਜੀਤ ਸਿੰਘ, ਜਿਹੜਾ ਸਾਡਾ ਦਰਸ਼ਕ ਹੈ, ਇੱਕ ਮਿੰਟ ਪਲੀਜ਼ ਦਵਾਨ ਮਰੋੜਾ ਜੀ ਪੰਜਾਬ ਦੀ ਐਮਰਜੈਂਸੀ ਬਾਰੇ ਅਵਨਾਸ਼ ਸਿੰਘ ਜੀ ਕਮੈਂਟ ਕਰਨ। ਠੀਕ ਮੈਂ ਕਰਾ ਲੈਣਾ ਸਰ ਕਮੈਂਟ। ਪ੍ਰਸਮਜੀਤ ਸਿੰਘ, ਆਰਥਿਕ ਐਮਰਜੈਂਸੀ ਦਾ ਕੋਈ ਜ਼ਿਕਰ ਨਹੀਂ ਕਰਦਾ ਪਿਆ ਪ੍ਰਸਮਜੀਤ ਸਿੰਘ, ਕਿਉਂ ਨਹੀਂ ਹੋ ਰਿਹਾ ਸਰ? ਇਹ ਸਿਰਫ ਇਲਜ਼ਾਮ ਤਰਾਸ਼ੀਆਂ ਲਈ ਹੋ ਰਿਹਾ ਪ੍ਰਸਮਜੀਤ ਸਿੰਘ, ਜਿਹੜੇ ਇਹ ਗੱਲ ਕਰਦੇ ਪਏ ਆ GST ਡੀਮੋਨਟਾਈਜੇਸ਼ਨ ਸਾਰਾ ਕੁਝ ਜ਼ਿਕਰ ਕਰਦੇ ਪਏ ਆ। ਮੈਂ ਤਾਂ ਆਰਥਿਕ ਐਮਰਜੈਂਸੀ ਦਾ ਜ਼ਿਕਰ ਕਰਨਾ ਚਾਹੁੰਦਾ ਪ੍ਰਸਮਜੀਤ ਸਿੰਘ, ਚਾਹੇ ਉਹ ਪੰਜਾਬ ਦਾ ਮਾਮਲਾ ਹੋਵੇ, ਚਾਹੇ ਪੂਰੇ ਦੇਸ਼ ਦਾ ਮਾਮਲਾ ਹੋਵੇ, ਅਤੇ ਚਾਹੇ ਉਹ ਬੇਰੁਜ਼ਗਾਰੀ ਦਾ ਮਾਮਲਾ ਹੋਵੇ, ਚਾਹੇ ਤੇਲ ਗੈਸ ਦੀ ਮਹਿੰਗਾਈ ਦਾ ਮਾਮਲਾ ਹੋਵੇ ਪ੍ਰਸਮਜੀਤ ਸਿੰਘ, ਅਤੇ ਚਾਹੇ ਉਸ ਦਾ ਮਾਮਲਾ ਹੋਵੇ ਜਿਹਨੂੰ ਰੋਟੀ ਨਹੀਂ ਮਿਲਦੀ ਪਈ। ਦੇਖੋ, ਦੋ ਗੱਲਾਂ ਬੜੀਆਂ ਸਾਫ ਆ ਕਿ ਇਸ ਦੇਸ਼ ਦੀ ਅਰਥ ਵਿਵਸਥਾ ਇੰਨਾ ਕੁ ਸਾਂਭੀ ਜਾ ਨਹੀਂ ਸਕਦੀ, ਕਿਉਂਕਿ ਸਾਂਭਣ ਵਾਲੇ ਰਸਤੇ ਚੱਲੇ ਹੀ ਨਹੀਂ ਹੈਗੇ। ਇਹਨਾਂ ਦੀਆਂ ਜਿਹੜੀਆਂ ਇਕਨੋਮਿਕ ਪਾਲਿਸੀ ਜੇ ਆ, ਸਾਰੇ ਦੇਸ਼ ਨੂੰ 4-5-7 ਲੋਕਾਂ ਦੀ ਜੇਬ 'ਚ ਵੇਚ ਕੇ ਫੜਾ ਦੇਣੀਆਂ, ਚਾਬੀਆਂ ਦੇਸ਼ ਦੀਆਂ ਫੜਾਉਣ 'ਤੇ ਤੁਲੇ ਹੋਏ ਆ। ਦੇਸ਼ ਕਦੀ ਤਰੱਕੀ ਨਹੀਂ ਕਰੂਗਾ। ਆਰਥਿਕ ਸੰਕਟ ਜੋ ਅੱਜ ਜਿਸ ਤਰ੍ਹਾਂ ਦਾ ਗਹਿਰਾ ਹੈਗਾ, ਲੋਕਾਂ ਨੂੰ ਉਹਨਾਂ ਦਾ ਖੂਨ ਚੂਸ ਚੂਸ ਕੇ ਉਹਨਾਂ ਨੂੰ ਕਾਰਪੋਰੇਟਾਂ ਨੂੰ ਪਹੁੰਚਾਇਆ ਜਾ ਰਿਹਾ। ਇੱਕ ਮਹੀਨੇ ਦੇ ਅੰਦਰ 125 ਰੁਪਏ ਸਿਲੰਡਰ ਮਹਿੰਗਾ ਹੋ ਜਾਣਾ, ਇਹ ਕੀ ਗਰੀਬ ਤੇ ਬੋਝ ਨਹੀਂ ਜਿਨ੍ਹਾਂ ਨੂੰ ਉਜਵਾਲਾ ਸਿਲੰਡਰ ਦਿੱਤਾ ਸੀ? ਮੈਂ ਇੱਕ ਦੂਜੀ ਗੱਲ ਜ਼ਰੂਰ ਨਾਲੋ ਨਾਲ ਰੱਖਣੀ ਚਾਹੁੰਦਾ, ਮੈਂ ਲੰਬੀ ਨਹੀਂ ਗੱਲ, ਟਾਈਮ ਖਤਮ ਹੋ ਗਿਆ। ਉਹ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜੋ ਮੋਦੀ ਜੀ ਨੂੰ ਇੱਕ ਆਈਕਨਿਕ ਪਰਸਨੈਲਿਟੀ ਬਣਾਤਾ, ਇਹ ਅਤੀ ਖਤਰਨਾਕ ਹੈ ਬੀਜੇਪੀ ਲਈ। ਇੰਟਰਨਲ ਡੈਮੋਕ੍ਰੇਸੀ ਰਹੀ ਨਹੀਂ ਦੇਸ਼ ਦੇ ਅੰਦਰ, ਮੋਦੀ ਡੈਮੋਕ੍ਰੇਸੀ ਰਹਿਣ ਨਹੀਂ ਦਊਗਾ। ਇੱਥੇ ਦਾ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਕੰਟੇਨਮੈਂਟ ਲਾਤੀ ਆ ਹੁਣੇ ਤੁਸੀਂ ਦੇਖਿਆ ਆ ਸਾਰਾ। ਤਾਂ ਇਸ ਕਰਕੇ ਭਾਵੇਂ ਉਹ ਧਾਰਾ 370 ਸੀ, ਭਾਵੇਂ CAA ਸੀ, ਭਾਵੇਂ ਮਜ਼ਦੂਰਾਂ ਦੇ 40 ਕਾਨੂੰਨ ਤੋੜ ਕੇ 4 ਲੇਬਰ ਕੋਡ ਕਾਰਪੋਰੇਟਾਂ ਦੇ ਹੱਕ 'ਚ ਬਣਾ ਤੇ, ਇੱਥੇ ਦੇ ਇਹ ਸਾਰਾ ਲਗਾਤਾਰ ਇਹ ਸਾਰਾ ਇੱਕ ਕੁਛ ਕੁ ਬੰਦਿਆਂ ਨੂੰ ਉਤਸ਼ਾਹਿਤ ਕਰਨ ਲਈ, ਕਾਰਪੋਰੇਟਾਂ 5-7 ਨੂੰ ਗਿਣੇ ਚੁਣੇ ਜਿਹੜੇ ਇਹਨਾਂ ਦੇ ਨੇੜੇ ਦੇ ਹੈਗੇ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਦੇਸ਼ ਦੇ ਅੰਦਰ ਆਰਥਿਕ ਡਿਕਟੇਟਰਸ਼ਿਪ, ਯਾਨੀ ਜਿਹਨੂੰ ਜਿਹੜੇ ਕੁਛ ਕੁ ਬੰਦੇ ਡਿਕਟੇਟ ਕਰਨਗੇ, ਔਰ ਰਾਜਨੀਤਿਕ ਡਿਕਟੇਟਰਸ਼ਿਪ, ਉੱਥੇ ਨੂੰ ਬੜੀ ਤੇਜ਼ੀ ਨਾਲ ਵਧਿਆ ਜਾ ਰਿਹਾ ਔਰ RSS ਦੀ ਡਟ ਕੇ ਸਾਰੀ ਜਗ੍ਹਾ ਤੇ ਸਪੋਰਟ ਲਈ। ਠੀਕ ਹੈ ਪ੍ਰਸਵਨਾਥ ਸਿੰਘ ਸਰ, ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ, ਕੰਕਲੂਡਿੰਗ ਰਿਮਾਰਕਸ ਚਾਹੀਦੇ ਆ ਪ੍ਰਸਵਨਾਥ ਸਿੰਘ। ਐਮਰਜੈਂਸੀ ਵਾਲੀ ਸਿਆਸਤ ਕਿਉਂ? ਬੀਜੇਪੀ ਕੋਲ ਸਿਰਫ ਪਲੇ ਕਰਨ ਲਈ ਹਿੰਦੂ ਮੁਸਲਿਮ ਕਾਰਡ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਲਗਾ ਦਿਓ, ਤੁਸੀਂ ਸਿਰਫ ਤੋੜਨਾ। ਅੱਜ ਕਿਸਾਨਾਂ ਨੇ ਤੁਹਾਨੂੰ ਦਿਖਾ ਦਿੱਤਾ ਵੀ ਸਾਰੀਆਂ ਸਟੇਟਾਂ ਇਕੱਠੀਆਂ ਹੋ ਸਕਦੀਆਂ। ਅੱਜ ਕਰਨਾਟਕਾ, ਅੱਜ ਹੁਣ ਸੁਣ ਲਓ, ਆਪਣੀ ਵਾਰ ਸੁਣ ਲਿਆ ਕਰੋ, ਥੋੜੇ ਦਿਨਾਂ ਸਮਝ ਆਉਣ ਲੱਗ ਜਾਏਗਾ ਜਦੋਂ ਤੁਹਾਨੂੰ ਐਂਡ ਆਫ ਦੀ ਬਿਗਨਿੰਗ ਦਿਖਾ
बिगनिंग ऑफ द एंड दिखाई देने लग जाएगा। चलो बहुत धन्यवाद सर, मेरे को वक्त नहीं है, बहुत धन्यवाद दीवान तरोड़ा जी, थोड़ा धन्यवाद प्रसमजीत सिंह, थोड़ा धन्यवाद प्रसमनाथ सिंह, थोड़ा धन्यवाद केवल टिंगरा, थोड़ा धन्यवाद। हुण ये डिपेंड करता है कि असी राहुल गांधी के बयान को किस नज़रिए नाल समझना जां उस ते किहो जी डिबेट असी चाहते हैं, पर एमरजेंसी वाली जो सियासत हो रही है इहदे विच कुछ ना कुछ तो है जिस नूं भविख में समझा जाएगा कि पांच सूबों दी चोणां नाल जोड़ के देखा जा जाना चाहिए जां देश हित दे नाल इस नूं जोड़ के देखा जाना चाहिए। ये बहुत सारे सवाल है, कांग्रेस ने आपकी गलती मन्नी है, पर गलती मनना की कांग्रेस के दाग है धोते जाणगे, ये सवाल अपने आप में वड्डा हैगा। पर जिहड़ी जिहड़ी सियासी धिर ने इस देश की सत्ता सामदिया होया गलतियां कीतियां कि वह सारे गलतियां आपदियां कबूलणगे, तो गलती कबूलन नाल की उन्होंने दाग धोते जाणगे, ये सवाल अपने आप में वड्डा। पर इल्जाम तराशियों के विचारे जिहड़ा आर्थिक एमरजेंसी का दौर है, जिहड़ा समाजिक एमरजेंसी का दौर है, जिहड़ियां सुप्रीम कोर्ट दीआं टिप्पणियां, हालांकि जुडिशरी वाला सवाल भी लगातार कर रहे हैं साडे पैनलिस्ट कि जुडिशरी ते भी सत्ता का प्रभाव पै रहा, पर जिस तरीके नाल इह सारे लोकतंत्र के चारे थम्मां ते एमरजेंसी वाला सवाल खड़ा हो रहा है, तो इसलिए एमरजेंसी वाली सियासत हो रही है। बहुत धन्यवाद।